हमेशा दी तरह प्रोग्राम लैके हाजिर हुए हैं अज के मुद्दे और हमेशा की तरह मेरे नाल मेरे परली तरफ सरदार इंद्रदीप सिंह जी ने सत श्री अकाल साहब जी सत श्री अकाल जी और विचकार साढ़े सरदार गुरदेव चौहान जी ने सत श्री अकाल जी सत श्री अकाल जी इन्हां दा स्वागत करते हैं आप दर्शकों अज असी एक अहम मुद्दा लैके ताड़े पेश हुए हैं क्योंकि सियासत दीयां गल्लां बड़ियां हो गई उथल पुथल जिहड़ी समाज पिछले आ हो रही है वह भी चल रहा वह भी चलता रहना लेकिन एक बड़ी खास जिहड़ी जिहदे वल ध्यान घट जा रहा लोगों का जान करवाना बहुत जरूरी है लोगों क्योंकि जदों करोना आया 2019 दे विच उदों समाज दे विच बड़ा एक तहलका मचिया एक ऐसा वायरस आया जिन्हें दुनिया का सारा सिस्टम डिस्टर्ब करके रखता स्टैंड स्टिल सारी दुनिया हो गई घर च लोगों ताड़ता वो कई फायदे भी होए तो कई नुकसान भी होए और उन्होंने फायदों चो जिंदगी दे समाज दे बंतर दे कई कंसैप्ट बाहर निकले विज्ञान दे विच बड़ी नवी हुई और समाज ने किधर सीध लैनी है वो बड़ा वड्डा सबक सानू मिलिया इकनोमिक क्राइसिस भी आया और अजे भी चल रहा है बेरोजगारी भी वधी जिहड़ियां सेहत संस्थावां ने सेहत संभाल संस्थावां उन्हां दा सिस्टम भी साढ़े सामने एक्सपोज होया बड़े बड़े एडवांस कंट्रीज का भी और रला मिला के एक नवा सिस्टम साढ़े सामने आया और वो सिस्टम है आर्टिफिशियल इंटैलीजेंसी आर्टिफिशियल इंटैलीजेंसी के उत्ते डिस्कस करांगे और सरदार इंद्रदीप सिंह पुछांगे कि सरदार इंद्रदीप सिंह जी जी आर्टिफिशियल इंटैलीजेंसी है ये पैंडेमिक तो जोड़ी करोना के काल पीरियड तो बाद बड़ी यदि महत्ता बढ़ गई है और बड़िया बड़िया अच्छिया कंपनिया फलोड हुई आई ने यदि भूमिका की है ये की टैक्निकली कि डिफाइन करोगे भी आर्टिफिशियल इंटैलीजेंसी है की चीज देखो जिदा अपना प्रिंसिपल हैगा रिलेटिविटी का उदे तहत हैगा कि हर चीज़ जिहड़ी है वह दूजे दे संदर्भ दे विच एग्जिस्ट करती है जदों शर्मा जी आपां आर्टिफिशियल इंटैलीजेंस की गल करते हैं तो सब तो पहला दिमाग च आता कि इंटैलीजेंस की हुंदा ह्यूमन इंटैलीजेंस की है कंपैटिटिव इंटैलीजेंस की हुंदा इमोशनल इंटैलीजेंस की हुंदा बिजनेस इंटैलीजेंस की हुंदा मिलिट्री इंटैलीजेंस की हुंदा सिक्योरिटी इंटैलीजेंस की हुंदा ये सारे जिहड़े कॉन्सैप्ट है वो एक लाइन दे विच तुहाडे दिमाग च आते हैं सो इस नूं जे आपां उन्हां सारिआं नालों नखेड़ना होए तां सानूं सब तो जिहड़ा नेड़े हैगा शब्द वह हैगा ह्यूमन इंटैलीजेंस जदों तुसीं बहुत सारा काम अपने आप की बजाए मशीनां द्वारा या जिदा कंप्यूटर द्वारा करन लग जाओ उस नूं असीं आर्टिफिशियल इंटैलीजेंस कहिंदे आ मशीन द्वारा जदों तुसीं कम करन लग जाओ जदों मशीन जिहड़ी हैगी है वो तुहाडी मास्टर नहीं तुहाडी स्लेव बन जाती है और हर काम जिहड़ा हैगा वो तुहाडे कई मुताबक करन लग जाती है जिहदे रिजल्ट दे तौर पर हर चीज़ अज जिहड़ी है इस दुनिया ते एग्जिस्ट कर रही है वो किसी ना किसी तरीके दे नाल आर्टिफिशियल इंटैलीजेंस तो प्रभावित है अजकल साढ़े जिहड़े घर हैगे हैं वो इंटैलीजेंट घर हैं अजकल साढ़े फ्रिज हैं वो इंटैलीजेंट फ्रिज हैगे हैं इंटैलीजेंट कार हैं इंटैलीजेंट कंप्यूटर हैं इंटैलीजेंट कैमराज हैं इंटैलीजेंट फोनस हैं सारे ही एक आर्टिफिशियल इंटैलीजेंट इंटैलीजेंस दे ही पार्ट हैगे हैं सो अज दे समाज दे विच अज दी एग्जिस्टेंस दे विच आर्टिफिशियल इंटैलीजेंस तो बिना एग्जिस्ट करना आलमोस्ट इम्पॉसीबल लगता सो ये तो यदि बैकग्राउंड है हुण आपां जिहड़ा बेसिक इशू जिहड़ा जिस तरह तुसीं शुरू कीता कि अपनी ह्यूमन इंटैलीजेंस नालों जिहड़ा बेसिक जिहड़ा फर्क आउंदा हैगा
ਉਹ ਹੈਗਾ ਹੈ ਸ਼ਰਮਾ ਜੀ ਕਿ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਇਹਦੇ ਵਿੱਚ ਇੱਕ ਤਾਂ ਜਿਹੜੀ ਸਕੇਲ ਹੈਗੀ ਹੈ ਉਹ ਬੇਇਤਿਹਾਸ਼ ਹੈ। ਜਿਹੜਾ ਫਸਟ ਪੁਆਇੰਟ ਜਿਹੜਾ ਮੈਂ ਇਹਦੇ 'ਚ ਨੋਟ ਕੀਤਾ ਕਿ ਜਿੱਦਾਂ ਹੁਣ ਪ੍ਰੋਡਕਸ਼ਨ ਹੈ ਜਾਂ ਕਿਸੇ ਕੋਈ ਡਾਟਾ ਹੈ ਨਹੀਂ, ਮੈਂ ਥੋੜ੍ਹਾ ਜਿਹਾ ਡਿਫਾਈਨ ਕਰਦਾ ਹਿਊਮਨ ਇੰਟੈਲੀਜੈਂਸ ਨਾਲੋਂ ਫਰਕ ਮੈਂ ਦੱਸਣਾ ਚਾਹੁੰਦਾ। ਮਤਲਬ ਜਿੱਦਾਂ ਹੁਣ ਡਾਟਾ ਹੈ, ਠੀਕ ਹੈ, ਉਹ ਲੈਟਸ ਟੇਕ ਵੀ ਆਪਾਂ ਨੇ ਹਿਊਮਨ ਲਾਈਫ ਦਾ ਕੋਈ ਐਵੋਲੂਸ਼ਨਰੀ ਐਂਗਲ ਤੋਂ ਡਾਟਾ ਕਲੈਕਟ ਕਰਨਾ ਹੈ, ਮਿੰਟਾਂ ਦੇ ਵਿੱਚ ਉਹ ਸਾਰੀ ਜਿਹੜੀ ਪਿਕਚਰ ਹੈ ਜਿਸ ਦਿਨ ਤੋਂ ਦੁਨੀਆ ਬਣੀ ਉਹਦਾ ਹੀ ਸਾਰੀ ਪਿਕਚਰ ਜਿਹੜੀ ਹੈ ਉਹ ਤੁਹਾਡੇ ਅੱਖਾਂ ਦੇ ਸਾਹਮਣੇ ਆਰਟੀਫਿਸ਼ੀਅਲ ਇੰਟੈਲੀਜੈਂਸ ਪੇਸ਼ ਕਰ ਦਿੰਦੀ ਹੈ। ਔਰ ਖਾਸ ਗੱਲ ਜਿਹੜੀ ਹੈਗੀ ਹੈ ਜਿਹੜੀ ਕਿ ਹਿਊਮਨ ਇੰਟੈਲੀਜੈਂਸ ਸ਼ਾਇਦ ਨਹੀਂ ਪੋਸੀਬਲ ਹੈ, ਉਹ ਇੱਕ ਪ੍ਰੋਟੋਟਾਈਪਸ ਬਣਾ ਦਿੰਦੀ ਹੈ, ਇੱਕ ਬੇਸਿਕ ਸਟਰਕਚਰ ਬਣਾ ਦਿੰਦੀ ਹੈ। ਹੁਣ ਜਿੱਦਾਂ ਹੈ ਕਿ ਤੁਸੀਂ MRI ਕਰਦੇ ਹੋ, ਇਹ ਮੈਡੀਸਨ ਦੇ ਵਿੱਚ ਆ ਗਏ ਆਪਾਂ, ਉਹਦੇ 'ਚ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਉਹਦੇ ਵਿੱਚ 3D ਜਿਹੜੀ ਪਿਕਚਰਸ ਬਣਦੀਆਂ ਹੈਗੀਆਂ ਉਹਨੂੰ ਜਦੋਂ ਤੁਸੀਂ ਪਹਿਲਾਂ ਹੀ ਇੱਕ ਸਟੂਡੈਂਟ ਨੂੰ 3D ਪਿਕਚਰ ਐਕਸਪੋਜ਼ ਕਰਦੇ ਹੋ ਤਾਂ ਉਹਨੂੰ ਬੜਾ ਸੌਖਾ ਹੋ ਜਾਂਦਾ ਅੱਗੇ ਬਿਲਡਅਪ ਕਰਨਾ। ਔਰ ਲਾਸਟਲੀ ਜਿਹੜੀ ਗੱਲ ਮੈਂ ਕਹਿੰਦਾ, ਜਿੱਦਾਂ ਆਪਣੇ ਆਮ ਤੌਰ 'ਤੇ ਕਿਹਾ ਜਾਂਦਾ ਕਿ ਕਿਸੇ ਵੀ ਬੰਦੇ ਦੇ ਮਨ ਦੀ ਜਿਹੜੀ ਗਹਿਰਾਈ ਨੂੰ ਜਾਣਿਆ ਨਹੀਂ ਜਾ ਸਕਦਾ, ਉਸੇ ਤਰੀਕੇ ਨਾਲ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈਗੀ ਹੈ ਇਹਦੇ ਵਿੱਚ ਇੰਨੇ ਕੁ ਪੋਟੈਂਸ਼ੀਅਲਸ ਹੈਗੇ ਹੈ ਕਿ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਹੈਗਾ ਇਹਦੇ ਵਿੱਚ ਜਿਹੜੇ ਬਣਾਉਣ ਵਾਲਾ ਬੰਦਾ ਹੈਗਾ ਉਹਨੂੰ ਵੀ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਇਹਦੇ ਵਿੱਚ ਕਿੰਨੀਆਂ ਹੋਰ ਪੋਟੈਂਸ਼ੀਅਲਿਟੀਜ਼ ਹੈ। ਉਹ ਵੀ ਅਜੇ ਕਨਫਿਊਜ਼ਡ ਹੈ, ਉਹ ਵੀ ਕੰਕਲੂਡ ਨਹੀਂ ਕਰ ਸਕਿਆ ਕਿ ਇਹਦੇ ਵਿੱਚ ਕਿੰਨੀਆਂ ਚੀਜ਼ਾਂ ਹੋਰ ਪਈਆਂ ਅਜੇ। ਜਿੱਦਾਂ ਹੁਣ ਆਪਾਂ ਕਈ ਵਾਰ, ਚਲੋ ਆਪਣੇ 'ਤੇ ਹੋਰ ਐਗਜ਼ਾਮਪਲ ਹੋਰ ਸੈਂਸ 'ਚ, ਅਸੀਂ ਕਈ ਵਾਰ ਫੋਨ ਖਰੀਦ ਲੈਂਦੇ ਹਾਂ, ਸਾਨੂੰ ਪਤਾ ਹੀ ਨਹੀਂ ਹੁੰਦਾ ਵਿੱਚ ਕਿੰਨੇ ਫੀਚਰ ਹੈਗੇ ਆ ਕਿਉਂਕਿ ਕਦੀ ਇਸਤੇਮਾਲ ਹੀ ਨਹੀਂ ਕੀਤੇ ਹੁੰਦੇ। ਚਲੋ ਇਹ ਤਾਂ ਸਾਡੀ ਨਲੈਕੀ ਹੈ ਕਿ ਸਾਨੂੰ ਪਤਾ ਨਹੀਂ ਹੈ, ਪਰ ਜਿਹੜੇ ਜਿਨ੍ਹਾਂ ਨੇ ਇੱਕ ਸੈਟਅਪ ਬਣਾਇਆ ਹੁੰਦਾ, ਇੱਕ ਸਿਸਟਮ ਬਣਾਇਆ ਹੁੰਦਾ, ਜਦੋਂ ਉਹ ਵੀ ਕਹਿਣਗੇ ਸਾਨੂੰ ਵੀ ਸਮਝ ਨਹੀਂ ਲੱਗਦਾ ਕਿ ਜਿਹੜੀ ਚੀਜ਼ ਆਪਾਂ ਤਿਆਰ ਕਰ ਦਿੱਤੀ ਉਹ ਕਿੱਥੇ ਤੱਕ ਜਾ ਰਹੀ ਹੈ ਸਾਨੂੰ ਨਹੀਂ ਪਤਾ। ਔਰ ਉਹਦੇ ਨਾਲ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਇੱਕ ਹੋਰ ਚੀਜ਼ ਹੈਗੀ ਹੈ ਕਿ ਉਹ ਉੱਥੇ ਰੁਕਦੀ ਨਹੀਂ ਹੈ, ਉਹ ਜਦੋਂ ਦੂਸਰੇ ਕਿਸੇ ਫੈਕਟਰ ਨਾਲ ਇੰਟਰੈਕਟ ਕਰਦੀ ਹੈ ਤਾਂ ਇੱਕ ਹੋਰ ਚੀਜ਼ ਨਵੀਂ ਜਿਹੜੀ ਕਿ ਯੂਨੀਕ ਹੈਗੀ ਹੈ ਉਹ ਪੈਦਾ ਹੁੰਦੀ ਹੈ। ਔਰ ਫਿਰ ਸਾਨੂੰ ਉਹ ਜਿਹੜੀ ਜਿਹੜੀ ਜਿਸ ਆਈਡੀਓਲੋਜੀ ਦੀ ਆਪਾਂ ਪਹਿਲਾਂ ਵੀ ਗੱਲ ਕਰਦੇ ਨੇ, ਇੱਕ ਇੱਕ ਜਿੱਦਾਂ ਡਾਇਲੈਕਟੀਕਲ ਜਿਹੜਾ ਜਿਹੜਾ ਹੈ ਨਾ, ਜਿਹੜਾ ਪ੍ਰੋਗਰੈਸ ਹੈ ਉਹ ਹੁੰਦੀ ਹੈ ਇਹਦੇ ਵਿੱਚ ਕਿ ਇੱਕ ਪਹਿਲਾਂ ਟੁੱਟਦੀ ਹੈ ਫਿਰ ਨਵੀਂ ਆ ਜਾਂਦੀ ਹੈ, ਨਵੀਂ ਤੋਂ ਬਾਅਦ ਤੀਜੀ ਆ ਜਾਂਦੀ ਹੈ। ਸੋ ਇਸ ਤਰ੍ਹਾਂ ਮੈਂ ਇਹਨੂੰ ਦੇਖਦਾ। ਹਾਂਜੀ ਚੌਹਾਨ ਸਾਹਿਬ। ਅੱਛਾ, ਮੈਂ ਇੱਕ ਇਹਦੇ 'ਚ ਸ਼ਾਮਿਲ ਕਰਨਾ ਚਾਹੁੰਦਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਹੈ ਨਾ, ਇੱਕ ਤਾਂ ਹੈਗੀ ਹੈ ਔਰਗੈਨਿਕ ਇੰਟੈਲੀਜੈਂਸ, ਜਿੱਦਾਂ ਕਿ ਬੰਦਿਆਂ ਦੇ ਜਿੱਦਾਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਹੈਗਾ ਦਿਲਜੀਤ ਹੋਰ ਨੇ ਕਿ ਉਹ ਜਿਹੜੀ ਹੈ ਹਿਊਮਨ ਇੰਟੈਲੀਜੈਂਸ ਨੂੰ ਸਿਖਾਇਆ। ਇੱਕ ਜਿਹੜੀ ਇਨਔਰਗੈਨਿਕ ਇੰਟੈਲੀਜੈਂਸ ਹੈ ਜਿਹਦੇ ਵਿੱਚ ਕੋਈ ਜੀਵ ਇਨਵੋਲਵ ਨਹੀਂ ਹੈਗੇ, ਨਾ ਪਸ਼ੂ ਨਾ ਬੰਦੇ ਨਾ ਹੋਰ ਜਿਹਨਾਂ ਵਿੱਚ ਜਾਨ ਹੈ, ਅਤੇ ਉਹ ਜਿਹੜੀ ਹੈਗੀ ਨਾ ਉਹਦੇ ਵਿੱਚ ਕਿੱਦਾਂ ਇੰਟੈਲੀਜੈਂਸ ਪੈਦਾ ਕੀਤੀ ਜਾਵੇ। ਉਹ ਇੱਕ ਵੈਸੇ ਕਹਿੰਦੇ ਹੈ ਕਿ ਉਹ ਭਾਰਤ ਦੀ ਖੋਜ ਹੈਗੀ ਹੈ ਐਲਗੋਰਿਜ਼ਮ ਜਿਹੜਾ ਹੈਗਾ, ਉਹ ਐਲਗੋਰਿਜ਼ਮ ਦੇ ਰਾਹੀਂ ਉਹਨੂੰ ਬਦਲਣਾ, ਇਹ ਸਾਰਾ ਜਿਹੜਾ ਹੈਗਾ ਦਾਰਮਦਾਰ ਐਲਗੋਰਿਜ਼ਮ 'ਤੇ ਹੈ। ਐਲਗੋਰਿਜ਼ਮ ਪੜ੍ਹਦਾ ਹੈਗਾ ਕਿ ਇਹ ਜਿਹੜਾ ਚੀਜ਼ ਹੈ ਬੰਦਾ ਜਿਹੜਾ ਜਾਂ ਇਹ ਚੀਜ਼ ਹੈ ਤੁਸੀਂ ਇਹ ਦੇਖ ਰਹੇ ਜਿੱਦਾਂ ਪਿਕਚਰ ਦੇਖ ਰਿਹਾ ਉਹਦਾ ਇੰਟਰਸਟ ਇਹ ਹੈ, ਉਹ ਉਸ ਤਰ੍ਹਾਂ ਦੇ ਉਹ ਦੇਣੇ ਸ਼ੁਰੂ ਕਰਨ ਦਾ। ਜਿੱਦਾਂ ਤੁਸੀਂ ਦੇਖਿਆ ਹੋਣਾ ਟਿਕਟੋਕ 'ਤੇ ਜਜਮੈਂਟ ਆਫ ਪਰਸਨੈਲਿਟੀ, ਇਹੋ ਜਿਹੀ ਨੂੰ ਅਸੀਂ ਇਨਔਰਗੈਨਿਕ ਮੀਡੀਅਮ ਦੇ ਵਿੱਚ ਜਿਹੜੀ ਇੰਟੈਲੀਜੈਂਸ ਹੈ ਨਾ ਜਿਹੜੀ ਸਪਰੈਡ ਹੁੰਦੀ ਹੈ ਐਲਗੋਰਿਜ਼ਮ ਵਾਲੀਆਂ, ਉਹਨੂੰ ਅਸੀਂ ਕਹਿ ਸਕਦੇ ਹਾਂ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ। ਠੀਕ, ਹੁਣ ਇੱਥੇ ਸਵਾਲ ਉੱਠਦਾ ਵੀ ਇਹਦੀ ਤੁਹਾਨੂੰ ਭੂਮਿਕਾ ਦੱਸ ਵੀ ਇਹਦੀ ਭੂਮਿਕਾ ਕੀ ਹੈ ਔਰ ਇਹਦੀ ਮਹੱਤਤਾ ਕਿਉਂ ਵੱਧਦੀ ਜਾ ਰਹੀ ਹੈ। ਹਾਂਜੀ, ਆਪਾਂ ਇਹਦੀ ਭੂਮਿਕਾ ਪਹਿਲਾਂ ਕਰ ਲਈ, ਹੁਣ ਇਹਦੀ ਬੈਕਗਰਾਊਂਡ ਵੀ ਆਪਾਂ ਕਰ ਲਈ ਵੀ ਬੈਕਗਰਾਊਂਡ ਜਿਹੜੀ ਸੀ, ਕਿਉਂਕਿ ਸੰਸਾਰ ਟੈਕਨੋਲੋਜੀ ਤੌਰ 'ਤੇ ਬੜਾ ਐਡਵਾਂਸ ਵੱਧ ਗਿਆ ਔਰ ਪਾਪੂਲੇਸ਼ਨ ਵੀ ਕਾਫੀ ਹੋ ਗਈ ਹੈ ਔਰ ਸਪੇਸਿਸ ਜਿਹੜੀਆਂ ਸਰਕਾਰਾਂ ਜਿਹੜੀਆਂ ਹਸਪਤਾਲਾਂ ਦੇ ਵਿੱਚ ਜਾਂ ਆਫਿਸ ਦੇ ਵਿੱਚ ਜਾਂ ਇੰਨੀਆਂ ਡਿਵੈਲਪ ਨਹੀਂ ਕਰ ਸਕੀਆਂ ਪ੍ਰੋਪਰ, ਜਿਸ ਤਰ੍ਹਾਂ ਆਪਣਾ ਕਰੋਨਾ ਆਇਆ ਉਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਜਿਹੜਾ ਹਿਊਮਨ ਜਿਹੜੀ ਪਾਵਰ ਸੀ ਜਾਂ ਹਿਊਮਨ ਰਿਸੋਰਸ ਸੀ ਉਹ ਡਿਪੈਂਡ ਸੀ ਉਹਦੇ 'ਤੇ, ਟੋਟਲੀ ਬੁਰੀ ਤਰ੍ਹਾਂ ਫੇਲ ਹੋਇਆ ਔਰ ਉਹਦੇ ਵਿੱਚੋਂ ਇੱਕ ਚੀਜ਼ ਜਿਹੜੀ ਆਪਣੇ ਜਿੱਦਾਂ ਕਹਿੰਦੇ ਆਈ ਉੱਪਰ ਗਏ ਮਸ਼ੀਨੀ, ਜੋ ਕਿ ਜਿਹਨੂੰ ਕੰਪਿਊਟਰਾਈਜ਼ ਜਿਹਨੂੰ ਕਹਿੰਦੇ ਹਾਂ ਆਪਾਂ, ਸੋਫਟਵੇਅਰ ਜੈਸੇ ਡਿਵੈਲਪ ਆਏ ਵੀ ਜਿਹੜੇ ਕਿ ਜਿਹੜੇ ਮਿੰਟ ਇੱਕੜਾ ਕੰਮ ਘੰਟੇ ਦਾ ਜਾਂ ਦੋਵਾਂ ਘੰਟਿਆਂ ਦਾ ਜਾਂ 24 ਘੰਟਿਆਂ ਦਾ, ਉਹ ਸਕਿੰਟਾਂ 'ਚ ਡਾਟਾ ਆਪਣਾ ਕਲੈਕਸ਼ਨ ਹੋ ਜਾਂਦੀ ਹੈ। ਹੁਣ ਇਹਦੀ ਇੰਪੋਰਟੈਂਸ ਤਾਂ ਜਿਹੜੀ ਅੱਜ ਦੇ ਯੁੱਗ 'ਚ ਵੱਧ ਗਈ, ਇਹਦੀ ਆਰਥਿਕਤਾ ਇਹਦੇ 'ਚ ਕਈ ਹੁਣ ਇਹਨੇ ਇੰਪੈਕਟ ਕਰਨਾ, ਆਪਾਂ ਹੁਣ ਇਹਦਾ
फायदे तो फिर नुकसान भी लभने आप जे ये चीज़ एक नवा कंसैप्ट आ गया लाइफ का साढ़े आर्थिक ढांचे ज समाजिक जी बनतर है टेक्नोलॉजी का युग च रह रहे हैं इक्कीवीं सदी च रह रहे आप जी इंपोर्टेंस वही जा रही है ये फायदे जोड़े है हूँ ये फायदे जोड़े आप कई सैक्टर हो रहे कोई जमाना से आप कितना दूर रहने इतने इंडिया चो कैनेडा रहने मकान अपने बंद करके आ जाना वो चौकीदार आप खिलारने भी चौकीदार ध्यान रखियो पैसे देने या गांढी गुआढ़ी को कहना कि साढ़े मकान का ध्यान रखियो जे हूँ जिस तरह ऐसा सिस्टम आ गया क्या तुहाडे मोबाइल दे विच कि उत्थे कैमरे फिट किए तुहाडे थाने दे नाल जां पुलिस स्टेशन दे नाल सिक्योरिटी वाले नाल इंटरलिंक्ड हैगा कि तुहाडे कोई छेड़ छेड़दा भी उहनूं एंटर भी होता चट अलार्म लग जाता तो तुहाडी इनफॉर्मेशन तुहाडे घर पहुँच जाती है ये बड़ा वड्डा ये भी इहदा पार्ट है हूँ आपां आउणे आ भी इन्हां चीज़ां नूं आसान करन वास्ते जिहड़े फायदे है ये पहला तो आप फायदा लेने भी जरा जी सोशल सर्विसिज ने ये बारे भी ये की इंपोर्टेंस है सोशल सर्विसिज के ट्रांसपोर्टेशन जरा दो सैक्टर आप पहला डिस्कस करते हैं फिर आप हेल्थ वाल लाने दसो जरा देखो शर्मा जी दो गल पहला ना मैं क्लीयर करना चाहता है कि जो भी कोई नवी टेक्नोलॉजी आती है वो लोकां दे विच पहला अचंबा हुंदा फिर कन्फ्यूजन भी हुंदा ठीक है बड़ी हौली हौली है जिहड़ी टेक्नोलॉजी है वह सैटल हुंदी है और कई बार मैनूं इदां लगदा हुंदा भी जिस तरह कोई पानी दे उत्ते जिद्दां कोई किश्ती अपने छाती दे उत्ते चल रही हुंदी है वह जो जो अगे लंघी जांदी है तो पानी जिहड़ा हैगा पहलां तां चीकां वजदियां बाद दे विच वह नॉर्मलाइज़ होई जांदा ते चीज़ां सैटल होई जांदियां मैंने याद है जो फोटोग्राफी चली सी तो जोड़े आर्टिस्ट से दुनिया के उन्होंने बहुत रौला पिया कि यार आ की काम शुरू कर लिया ठीक है साड़ी जी आर्टिस्टिक जी इंस्टिंक्ट हैगी है साड़ी क्रिएटिविटी हैगी है वह तो कंप्रोमाइज़ हो गई पर उस तो बाद जोड़े इंटलैक्चुअल राइट्स आ गए पेटेंट आ गए यू नो उन्हें उस चीज़ को कवर कर लिया और अजक भी जिदा हूँ चौहान साहब न पता है कि वाटरमार्क्स आ गए मैटा डेटा आ गया वो तुम वह सारी चीज़ कवर कर लें हुण जिदा दे चैट जी पी टी आ गया हैगा या चैट जीनियस आ गया हैगा इहदे नाल तुसीं पोइमा तक लिख सकते हो नॉवल तक लिख सकते हो पर इहनूं भी प्रोटेक्ट करन लई उहनां नूं इहदे उत्ते वाटरमार्क लगाना पएगा भी ये आई ए जनरेटड है यू नो तां कि जिहड़ा जिहड़ा आम क्रिएटिव बंदा हैगा उहदी उहदे पेट दे उत्ते या उहदी जिहड़ी इंटैलीजेंस दे उत्ते या उहदी क्रिएटिविटी उत्ते डाउट ना होए पर प्रॉब्लम की है कि अजकल की हो रहा है कि जिहड़ा आर्टिफिशियल इंटैलीजेंस नाल भी जिहड़ी क्रिएटिविटी कीती जांदी है उहदे उत्ते भी जिहड़ा कंपीटीशन है पूरा उह कहिंदे आ कि असीं आर्टिफिशियल इंटैलीजेंस नाल कीता हैगा और इहदे बावजूद कंपीटीशन है बड़ियां चीज़ां जिहड़ियां कि पुरानियां पेंटिंग्स हैं पुरानियां राइटिंग्स हैगियां उहनां नूं रीराइट कीता जा रहा मिक्स कीता जा रहा रीमिक्सिंग हो रही है नवें गाने पैदा कीते जा रहे हैं विद द हैल्प ऑफ आर्टिफिशियल इंटैलीजेंस नवा म्यूजिक क्रिएट किया जा रहा जिदे विच सिंफनी बन रही है कोई कोई किसी चीज़ तो लिया जा रहा कोई किसी चीज़ तो लिया जा रहा एक एक ना बड़ा एक कोल्ड फ्यूजन जिन्हों कहते हैं वो पैदा किया जा रहा जिद नाल की हैगा कि आपां दे डरदे सी कि यार सर नवीं चीज़ा आ जाणगी की करनगियां पर मैनू लगता है कि जिस तरह ही अगे तुहानू याद है कि बड़ा इस चीज़ की रौला पैंदा हुंदा सी कि देखो मैं गाना गाया है तो हर घर च ही पहुंच गया तो मैं पैसे ये कि आएंगे हूँ पेटेंसी आनी शुरू हो गई इंटलैक्चुअल प्रॉपर्टी राइट्स का इशू आना शुरू हो गया हूँ उही चीज़ा जड़ियाँ है कंट्रोल च कंट्रोल च आनिया शुरू हो गई सो बेसिकली शर्मा जी जिदा आपने कहा है कि जिहड़ा आर्टिफिशियल इंटैलीजेंस है ये जिहड़ा बेसिक प्रिंसीपल है वह है कि आपने मशीन जिहड़ी हैगी है उहनूं किदां सेंटर स्टेज पर रखना और बंदे नू जड़ा है उस दे विच रिप्लेस करना हुण जिहड़ी जिस स्टेज दे उत्ते आपां पहुँच गए हैगे आ उह है कि जिस तरह साढ़े हरारी साहब कहिंदे हैगे आ जिहड़े एक बड़े फेमस हिस्टोरीयन हैगे आ अपने इजराइल तो उह कहिंदे आ कहिंदे कि देखो असीं इमोशंस अजे तक नहीं जनरेट कर सके इन्हां चीज़ां दे विच पर इह इमोशंस नू रीड करन दे विच कामयाब हो गया आर्टिफिशियल इंटैलीजेंस हुण जिदा फॉर एग्जाम्पल आप एक लैपटॉप खोल के बैठे हाँ साढ़े अंदर कि अपने इमोशनस आ रहे हैं वो जी चीज़ है वह कैप्चर कर ली जाती है उस लैपटॉप वालों और जिदा हम चौहान साहब ने कहा भी वो एक एलगोरिदम के बेस के उत्ते
उसे टेस्ट दे विच जिहड़ियां होर चीज़ां हैगियां वह सानू पेश कीतियां जांदियां कि देखो तुहाडा टेस्ट जे इदां दा इस तरीके नाल जिदा लैटरस हैगियां तुसीं लैटर अजकल तुसीं कहो कि मैं किसी नूं लैटर लिखनी है ठीक है वह राइट अ लैटर फॉर मी और तुहाडा जिहड़ा कंप्यूटर हैगा वह तुहाडी ईमेल तैयार कर देगा उस वेले यू नो सो वह जिहड़ी चीज़ां हैगियां वह साडे कोल आ गईयां हैगियां सिर्फ यही है कि सानू डर किस दा लग रहा कि ये जी मशीन है साढ़े ते इन्नी भारू ना बन जाए ये साड़ी मास्टर ना बन जाए असी ये गुलाम ना बन जाइए ये ना हो कि एक स्टेज आए जिदा साढ़े हरारी ने कहा है कि जिस तरह का स्केल ऑफ प्रोडक्शन है जिदा की टैक्नोलॉजी असी हूँ लै आती हैगी हाँ देर आर चांसिस कि आने वाले समय के सारे लोग जोड़े है वेले हो जाए और एक वेली फोर्स बन जाए और उन्होंने कहा कि जे इस तरह हो गया तो फिर ਜਿਹੜੀਆਂ ਸਰਕਾਰਾਂ ਹੈਗੀਆਂ ਉਹ ਮਿਨੀਮਮ ਜਿਹੜੇ ਵੇਜਸ ਹੈ ਉਹ ਦੇ ਦਿਆ ਕਰਨਗੀਆਂ ਖਾਣ ਪੀਣ ਦੇ ਲਈ ਠੀਕ ਹੈ ਕੰਪਿਊਟਰ ਦੇ ਦੇਣਗੀਆਂ ਤੁਸੀਂ ਆਪਣੀਆਂ ਗੇਮਸ ਖੇਡੋ ਘਰ ਕਿਉਂਕਿ ਪ੍ਰੋਡਕਸ਼ਨ ਦੇ ਲਈ ਸਾਨੂੰ ਬੰਦੇ ਦੀ ਲੋੜ ਨਹੀਂ ਕਿਉਂਕਿ ਪ੍ਰੋਡਕਸ਼ਨ ਜਿਹੜੀ ਹੈ ਉਹ ਇੰਨੀ ਕੁ ਉਹਦਾ ਜਿਹੜਾ ਸਕੇਲ ਆਫ ਪ੍ਰੋਡਕਸ਼ਨ ਹੈ ਜਿਹੜੀ ਕੋਸਟ ਆਫ ਪ੍ਰੋਡਕਸ਼ਨ ਹੈ ਇੰਨੀ ਘੱਟ ਜਾਏਗੀ ਜੇ ਤੁਸੀਂ ਲਾਰਜ ਸਕੇਲ 'ਤੇ ਪ੍ਰੋਡਕਸ਼ਨ ਕਰੋਗੇ ਆਲ ਓਵਰ ਦਾ ਵਰਲਡ ਤਾਂ ਤੁਸੀਂ ਉਹਦੇ ਨਾਲ ਆਰਾਮ ਨਾਲ ਹਰ ਬੰਦੇ ਦਾ ਪੇਟ ਜਿਹੜਾ ਹੈ ਭਰ ਸਕਦੇ ਹੋ ਯੂ ਨੋ ਇਹ ਇਹ ਸਾਡੀਆਂ ਜਿਹੜੀਆਂ ਹੈ ਇੱਕ ਕਹਿ ਲਓ ਵੀ ਇੱਕ ਪ੍ਰੈਡਿਕਸ਼ਨਸ ਹੈਗੀਆਂ ਫਿਊਚਰ ਦੇ ਬਾਰੇ ਜਵਾਨ ਸਾਨੂੰ ਕਰ ਲੈਂਦਾ ਗੱਲ ਅੱਛਾ ਇਹ ਇਹ ਇੱਥੋਂ ਤੱਕ ਹਰਾਰੀ ਕਹਿੰਦਾ ਜਾਂ ਹੋਰ ਵੀ ਜਿਹੜੇ ਹੈਗੇ ਵਿਗਿਆਨਿਕ ਕਹਿੰਦੇ ਹੈ ਜਿਹੜੇ ਇਸ ਵਿੱਚ ਰੁੱਝੇ ਹੋਏ ਆ ਆਰਟੀਫਿਸ਼ਲ ਇੰਟੈਲੀਜੈਂਸ ਦਾ ਕੰਮ ਕਰ ਰਹੇ ਹੈ ਉਹ ਕਹਿੰਦੇ ਕਿ ਜਿਹੜਾ ਹੁਣ ਸਿਰਫ ਇੱਕ ਹੀ ਫਰਕ ਹੈਗਾ ਕਿ ਆਰਟੀਫਿਸ਼ਲ ਇੰਟੈਲੀਜੈਂਸ ਦੇ ਵਿੱਚ ਨਾ ਤੁਸੀਂ ਕੌਨਸ਼ੀਅਸਨੈਸ ਜਿਹੜੀ ਹੈ ਜਾਂ ਜਿਹਨੂੰ ਅਸੀਂ ਸੈਂਟੀਐਂਸ ਕਹਿੰਦੇ ਹਾਂ ਜੇ ਫੀਲ ਕਰਨ ਦੀ ਜਿਹੜੀ ਹੈ ਨਾ ਉਹ ਨਹੀਂ ਹੈ ਬਾਕੀ ਸਭ ਕੁਛ ਹੈ ਵੈਸੇ ਉਹ ਹਰਾਰੀ ਤਾਂ ਇਹ ਕਹਿੰਦਾ ਕਿ ਜਿਹੜਾ ਹੈਗਾ ਹੌਲੀ ਹੌਲੀ ਜਿਹੜਾ ਬੰਦਾ ਨਾ ਇਹਦੇ ਵਿੱਚ ਜਿਹੜਾ ਇਨਔਰਗੈਨਿਕ ਰੂਪ ਦੇ ਵਿੱਚ ਵੀ ਨਾ ਉਹ ਔਰਗੈਨਿਕ ਜਿਹੜੀ ਲਾਈਫ ਜਿਹੜੀ ਹੈਗੀ ਉਹ ਪਾਈ ਜਾ ਸਕਦੀ ਹੈ ਉਹ ਵੀ ਫੀਲ ਕਰ ਸਕਦੇ ਹੈ ਇਹ ਇੱਕ ਆਰਟੀਫਿਸ਼ਲ ਰੋਬੋਟ ਵੀ ਨਾ ਫੀਲ ਕਰਨਾ ਕਦੇ ਬਹੁਤ ਦੂਰ ਦੀ ਗੱਲ ਹੈ ਮੇਰੇ ਖਿਆਲ ਜਿਹੜਾ ਇਹਦਾ ਇੰਨਾ ਜੇ ਨਹੀਂ ਹੈਗਾ ਜਾਂ ਇਹਦੇ ਦੇਖੋ ਇਹਦੇ ਬਹੁਤ ਨੁਕਸਾਨ ਜਿਸ ਤਰ੍ਹਾਂ ਸੈਕਸੁਅਲ ਟਾਈਜ਼ ਆ ਰਹੇ ਨੇ ਹਾਂ ਅੱਛਾ ਇਹ ਹੈ ਜਿਹੜੀ ਖਾਸ ਗੱਲ ਹੈ ਜਿਹੜੀ ਹੈਗੀ ਕਿ ਇਹਦੇ ਨਾਲ ਡਿਸਪਲੇਸਮੈਂਟ ਬੜੀ ਵੱਧਦੀ ਹੈ ਅਤੇ ਮੈਂ ਆਉਣਾ ਇਸ ਪੁਆਇੰਟ 'ਤੇ ਇੱਥੇ ਪੁਆਇੰਟ 'ਤੇ ਆਉਣਾ ਜਿਹੜੀ ਤੁਸੀਂ ਗੱਲ ਕੀਤੀ ਬੜੀ ਵਧੀਆ ਕੀਤੀ ਸੁਰਿੰਦਰ ਸਿੰਘ ਸਰ ਵੀ ਜਿਹੜੇ ਮਸ਼ੀਨਰੀ ਦੇ ਨਾਲ ਇੰਨਾ ਗਾਣਿਆਂ ਦਾ ਪੈਟਰਨਾਈਜੇਸ਼ਨ ਹੋ ਰਹੀ ਹੈ ਉਹਦੇ ਵਿੱਚ ਅੱਗੇ ਜਿਹੜਾ ਮਿਊਜ਼ਿਕ ਦੇ ਇੰਸਟਰੂਮੈਂਟ ਕਿੰਨੇ ਇਕੱਠੇ ਕੀਤੇ ਜਾਂਦੇ ਸੀ ਹੁਣ ਉਹ ਇੰਨਾ ਕੰਪਿਊਟਰਾਈਜ਼ ਹੋ ਗਿਆ ਵੀ ਉੱਥੇ ਕਿਸੇ ਇੱਕ ਸਟੂਡੀਓ 'ਚ ਬਹਿ ਜਾਓ ਕਿਉਂਕਿ ਲੋੜ ਹੀ ਕੋਈ ਨਹੀਂ ਬੰਦੇ ਇਕੱਠੇ ਕਰਨ ਦੇ ਮਿਊਜ਼ੀਸ਼ੀਅਨ ਉਹ ਤੁਹਾਨੂੰ ਜਿਹੋ ਜਿਹਾ ਮਿਊਜ਼ਿਕ ਚਾਹੋਗੇ ਤੁਸੀਂ ਹੋ ਜਾ ਔਰ ਉਹ ਗਾਣਾ ਵੱਖਰਾ ਗਵਾਇਆ ਜਾਂਦਾ ਉਹਦਾ ਮਿਊਜ਼ਿਕ ਸੈੱਟ ਕਰਕੇ ਤੁਹਾਨੂੰ ਬਾਈ ਏਅਰ ਕਰਕੇ ਅੱਜ ਕੱਲ੍ਹ ਉਹਦਾ ਪੈਟਰਨਾਈਜੇਸ਼ਨ ਦੇ ਨਾਲ ਰਾਇਟਸ ਮਿਲਦੇ ਰਾਇਲਟੀ ਮਿਲਦੀ ਹੈ ਔਰ ਅੱਜ ਉਹ ਜਿਹੜੇ ਸਿੰਗਰ ਨੇ ਜਾਂ ਰਾਈਟਰ ਨੇ ਉਹਨਾਂ ਨੂੰ ਰੁਪਈਆ ਵੀ ਜ਼ਿਆਦਾ ਕਮਾ ਰਹੇ ਨੇ ਉਸ ਤੋਂ ਜ਼ਿਆਦਾ ਲੱਖਾਂ ਕਰੋੜਾਂ ਰੁਪਈਆ ਕਮਾ ਰਹੇ ਮਿਲੀਅਨ ਆਫ ਡਾਲਰਸ ਕਮਾ ਰਹੇ ਨੇ ਜਿੰਨੇ ਵੀ ਹੁੰਦੇ ਹਿਸਾਬ ਦੇ ਉਹਦੇ ਸਿਸਟਮ ਵੀ ਉਹਨਾਂ ਦਾ ਡਿਵੈਲਪ ਕਰ ਲਈ ਤਾਂ ਯੂਟਿਊਬ ਵਗੈਰਾ ਇਹ ਕਰ ਰਿਹਾ ਹੁਣ ਆਪਾਂ ਉਹਨਾਂ ਵੀ ਤਰ੍ਹਾਂ ਇਹਦਾ ਫਾਇਦੇ ਤਾਂ ਹੈਗੇ ਆ ਖੁਸ਼ ਵੀ ਹੁੰਦੇ ਹਾਂ ਵੀ ਜਦੋਂ ਇੱਕ ਹਵਾਈ ਜਹਾਜ਼ ਵਿਦਆਊਟ ਪਾਇਲਟ ਚੱਲਣਾ ਕਾਰ ਜਿਹੜੀ ਵਿਦਆਊਟ ਪਾਇਲਟ ਡਰਾਈਵਰ ਚੱਲਣੀ ਆ ਟਰੱਕ ਜਿਹੜੇ ਵਿਦਆਊਟ ਡਰਾਈਵਰ ਚੱਲਣੇ ਆ ਉਹ ਜਿਹੜੀ ਨਵਾਂ ਆ ਰਿਹਾ ਹੋਰ ਦਸ ਪੰਜ ਦਸ ਸਾਲ ਦੇ ਵਿੱਚ ਇਹਦੇ ਬਾਰੇ ਕੋਈ ਥੋੜ੍ਹਾ ਬਰੀਫਲੀ ਦੱਸੋ ਫਿਰ ਮੈਂ ਉਹਦਾ ਇਹਦਾ ਜਿਹੜਾ ਨੈਗੇਟਿਵਨੈਸ ਆ ਉਹ ਪੁੱਛਾਂਗਾ ਅਤੇ ਗੱਲ ਕਰਾ ਦੇਣਾ ਦੇਖੋ ਸ਼ਰਮਾ ਜੀ ਜਿਹੜੇ ਸਾਡੇ ਸਰਚ ਇੰਜਨਸ ਹੈਗੇ ਆ ਜਿਹਦੇ ਵਿੱਚ ਜਿੱਦਾਂ ਗੂਗਲ ਨੇ ਸਰਚ ਇੰਜਨ ਪ੍ਰੋਵਾਈਡ ਕੀਤਾ ਹੈ ਯਾਹੂ ਦਾ ਸਰਚ ਇੰਜਨ ਹੈਗਾ ਇਹ ਇੰਜਨਸ ਇੰਨੇ ਕੁ ਪਾਵਰਫੁੱਲ ਹੋ ਗਏ ਹੈ ਕਿ ਇਹ ਅੱਜ ਕੱਲ੍ਹ ਕੋਈ ਵੀ ਫੀਲਡ ਨਹੀਂ ਹੈ ਜਿਹਦੇ ਵਿੱਚ ਇਹਨਾਂ ਦਾ ਇਨਫਲੂਐਂਸ ਨਹੀਂ ਹੈ ਜਿੱਦਾਂ ਹੁਣ ਡੀਪ ਮਾਇੰਡ ਹੈ ਯੂ ਨੋ ਜਾਂ ਤੁਹਾਡਾ ਜਿਹੜਾ ਹੈਗਾ ਪਾਮ 2 ਹੈ ਪਾਮ 1 ਹੈ ਯੂ ਨੋ ਜਾਂ ਮੈਡੀਕਲ ਪਾਮ 1 ਹੈ ਪਾਮ 2 ਹੈ ਯੂ ਨੋ ਇਹ ਇਸ ਤਰ੍ਹਾਂ ਦੇ ਡਿਵਾਈਸਿਸ ਹੈਗੇ ਹੈ ਕਿ ਜਿਹਦੀ ਬੇਸ ਦੇ ਉੱਤੇ ਤੁਸੀਂ ਹਰ ਚੀਜ਼ ਜਿਹੜੀ ਹੈ ਇਨ ਡੈਪਥ ਸਟੱਡੀ ਕਰ ਸਕਦੇ ਹੋ ਹੁਣ ਜਿੱਦਾਂ ਮੋਲੀਕੁਲਰ ਜਿਹੜਾ ਇੰਜੈਕਸ਼ਨ ਹੈਗਾ ਉਹ ਚੱਲਿਆ ਹੈਗਾ ਟਰਾਂਸਪੋਰਟ ਦੀ ਗੱਲ ਫਿਰ ਆਪਾਂ ਮੈਡੀਕਲ ਬਾਅਦ ਜਾਵਾਂਗੇ ਚਲੋ ਪਹਿਲਾਂ ਟਰਾਂਸਪੋਰਟੇਸ਼ਨ ਦੀ ਗੱਲ ਦੇਖੋ ਸ਼ਰਮਾ ਜੀ ਜਿਹੜਾ ਟਰਾਂਸਪੋਰਟੇਸ਼ਨ ਦਾ ਕੰਮ ਹੈ ਇਹਦੇ ਵਿੱਚ ਦੋ ਫੀਲਡਸ ਕੰਮ ਕਰ ਰਹੀਆਂ ਬੜੇ ਸੀਰੀਅਸਲੀ ਇੱਕ ਫੀਲਡ ਹੈਗੀ ਹੈ ਟਰਾਂਸਪੋਰਟੇਸ਼ਨ ਦੀ ਕਿ ਪਾਇਲਟਲੈਸ ਜਿਹੜੀ ਕਾਰ ਹੈ ਜਾਂ ਟਰੱਕ ਹੈ ਕਿੱਦਾਂ ਚਲਾਉਣਾ ਦੂਜੇ ਨਾਲ ਇਹਦੇ ਨਾਲ ਜੁੜਿਆ ਇਸ਼ੂ ਹੈਗਾ ਉਹ ਐਥਿਕਸ ਦਾ ਇਸ਼ੂ ਹੈ ਕਿ ਤੁਸੀਂ ਇਹ ਜੇ ਸਿਚੁਏਸ਼ਨ ਆ ਜਾਈਏਗੀ ਤਾਂ ਤੁਸੀਂ ਕੀ ਕਰਨਾ ਫੋਰ ਐਗਜ਼ਾਮਪਲ ਇੱਕ ਆਰਟੀਫਿਸ਼ਲ ਇੰਟੈਲੀਜੈਂਸ ਦੇ ਬੇਸ ਦੇ ਉੱਤੇ ਇੱਕ ਜਿਹੜਾ ਕਾਰ ਜਾ ਰਹੀ ਹੈ ਠੀਕ ਹੈ
एक जिहड़ा ब्लाइंड बंदा हैगा ओह जिहड़ा हैगा ओह सड़क नूं क्रॉस कर रहा, ठीक है, तो की सानू जिहड़ी कार है वह बचा लेनी चाहीदी है कि सानू उस बंदे नूं हिट करके चले जाना चाहीदा, ठीक है। ये जिहड़े इशूज़ है जिहड़े एथिकल इशूज़ है, मोरैलिटी दे इशूज़ हैगे है, उहदे उत्ते जिहड़े साइंटिस्ट और जिहड़े तुहाडे फिलोसफर्स हैगे है ये आपस च सिर जोड़ के बैठे हैं कि कल नूं इह ना होए कि असी कुछ ऐसी गल कर दीए। देखो जिदा आपां पहलां भी कई बार स्टडी कीता हैगा कि जिहड़ा जेनेटिकली असी बंदा बना चुके हैं, ठीक है, पर क्योंकि साढ़े एथिकल इशू आ जाते हैं, रिलीजन दे इशूज आ जाते हैं, असी पब्लिकली इस नूं नहीं एडमिट करते कि असी बना चुके हैं, ठीक है, क्योंकि जे शीप बन गई तो बंदा क्यों नहीं बन सकता, मतलब कोई जानवर नहीं है जिन्हों आपां लैब दे विच नहीं तैयार किया, और कोई ह्यूमन ऑर्गन नहीं है जिन्हों के असी नहीं तैयार किया लैब दे विच, इवन खून जिहड़ा हैगा असी तैयार कर लिया, नैनो टेक्नोलॉजी नहीं डेवलप, मतलब इन्नी ज्यादा जिहड़ा है असी डेवलपमेंट कर चुके हैं, क्योंकि डेवलपमेंट किहड़ा तुसी चलो ऑफकोर्स तुसी जिहड़ी डिस्कशन शुरू की है कोविड दे है, पर ये डेवलपमेंट तो बड़िया पुरानी चलदियां पईयां, उस तो पहलां दियां चलदियां पईयां, इंपोर्टेंस वध गई इहदी ज्यादा, हुण जिद्दां पायलट लैस है, हुण देखो कई बार आ जांदा कि पायलट नूं कोई प्रॉब्लम हो गई, वैसे भी जिहड़े पायलट्स हैगे है वह क्योंकि स्ट्रैस बहुत हुंदा, पायलट जनरली ऑटो पायलट ते लगा दिंदे आ, वह बैठे भी हुंदे आ, जिहड़ी मशीनस हैगियां वह ऑटोमैटिकली चलदियां रहिंदियां, सो इहदे नाल जिहड़ा जिहड़ा बेसिक इशू हैगा, और मैनूं लगदा कि ज्यों ज्यों जिद्दां मैं फोटोग्राफी की गल कीती हैगी है समय दे नाल जिहड़ा समाज हैगा उस नूं एक्सैप्ट कर लैंदा, जिहनूं अज आंदा है कि यार साडे जिद्दां ट्रक इंडस्ट्री है, जिहनूं जे अज सारे ड्राइवर ਉਹਦੇ ਵਿੱਚ ਨੈਚੁਰਲੀ ਵੀ ਰੋਡ ਸਿਸਟਮ ਚੇਂਜ ਹੋਏਗਾ ਜਾਂ ਸਬਵੇ ਬਣਨਗੇ ਜਾਂ ਕੁਝ ਨਹੀਂ ਸ਼ਰਮਾ ਜੀ, ਜਿਹੜਾ ਮਾਡਲ ਹੁਣ ਨਵਾਂ ਬਣ ਰਿਹਾ ਨਾ ਉਹ ਲੇਅਰਡ ਜਿਹੜੀ ਹੈ ਟਰਾਂਸਪੋਰਟੇਸ਼ਨ ਹੋਏਗੀ, ਮਤਲਬ ਕਿ ਇੱਕ ਜਿਹੜੀ ਸੜਕ ਹੈ ਉਹਦੇ ਥੱਲੇ 10 ਸੜਕਾਂ ਹੋਰ ਜਾ ਰਹੀਆਂ ਐਟ ਇਟ ਸੇਮ ਟਾਈਮ, ਜਿਸ ਬੰਦੇ ਨੇ ਕਿਤੇ ਉੱਪਰ ਆਉਣਾ ਹੈਗਾ ਉਹਨੂੰ ਲਿਫਟ ਦੁਆਰਾ ਉੱਪਰ ਆਉਣਾ ਪਿਆ ਕਰੇਗਾ, ਠੀਕ ਹੈ, ਮੈਂ ਹੁਣ ਸਰਫੇਸ 'ਤੇ ਜਾਣਾ ਚਾਹੁੰਦਾ, ਹੁਣ ਆਪਾਂ ਆਉਣੇ ਜਿਹੜੀਆਂ ਸੜਕਾਂ ਦੇ ਥੱਲੇ 10-10 ਲੇਅਰਾਂ ਥੱਲੇ ਜਿਹੜੀਆਂ ਰੋਡਸ ਹੈ ਉਹ ਚਲਦੀਆਂ ਰਹਿਣਗੀਆਂ, ਬਿਲਕੁਲ ਠੀਕ ਜੀ, ਐਂਡ ਵਿਦਆਊਟ ਐਨੀ ਇੰਟਰਪਸ਼ਨ। ਇੱਕ ਚੀਜ਼ ਆਪਾਂ ਹੁਣ ਆਉਣੇ ਜਿਹੜੀ ਚੀਜ਼ ਮੇਨ ਕਰਨ ਵਾਲੀ ਹੈ ਵੀ ਪਹਿਲਾਂ ਆਪਾਂ ਸਰਵਿਸ ਸੈਕਟਰ ਕਰ ਲਈਏ, ਹਾਂਜੀ ਡਿਸਕਸ ਕਰ ਲਈਏ, ਹਾਂਜੀ ਸਰਵਿਸ ਸੈਕਟਰ ਦੇ ਵਿੱਚ ਜਿਸ ਤਰ੍ਹਾਂ ਇੰਸ਼ੋਰੈਂਸ ਆ ਜਾਂ ਆਪਣਾ ਪੋਸਟਿੰਗ ਲੈਟਰ ਪੋਸਟਿੰਗ ਆ ਜਾਂ ਹੋਰ ਸਰਵਿਸ ਸਿਸਟਮ ਕਈ ਸੇਵਾਵਾਂ ਸਮਾਜਿਕ ਸੇਵਾਵਾਂ ਹੁੰਦੀਆਂ, ਮੈਡੀਸਨ ਮੈਡੀਸਨ ਬਾਅਦ 'ਚ ਆਉਂਦੇ ਆ, ਇਹਦੇ ਵਿੱਚ ਜਿਹੜੀਆਂ ਸਰਵਿਸ ਜਿਹੜੀਆਂ ਹੁੰਦੀਆਂ ਇਹਦੇ ਵਿੱਚ ਤਰ੍ਹਾਂ ਆਦਮੀ ਦਫ਼ਤਰ ਖੋਲ੍ਹ ਕੇ ਬੈਠੇ ਨੇ, ਬੈਂਕਿੰਗ ਹੈ, ਸ਼ੋਪਿੰਗ ਸਿਸਟਮ ਹੈ ਅੱਜ ਕੱਲ੍ਹ ਚੱਲ ਰਿਹਾ, ਜਿਸ ਤਰ੍ਹਾਂ ਮਾਲ ਸਿਸਟਮ ਵੀ ਫੇਲ ਹੋ ਰਿਹਾ, ਔਨਲਾਈਨ ਸਾਰੀ ਸ਼ੋਪਿੰਗ ਹੋ ਰਹੀ ਹੈ, ਈ-ਕਾਮਰਸ ਨੂੰ ਕਹਿੰਦੇ ਆਪਾਂ, ਇਹਦੇ ਵਿੱਚ ਜਦੋਂ ਇਹ ਚੀਜ਼ਾਂ ਆ ਗਈਆਂ, ਹਾਂਜੀ ਹਾਂਜੀ, ਅਤੇ ਇਹਦਾ ਮਤਲਬ ਆ ਵੀ ਇੱਕ ਤਾਂ ਇੱਕ ਸੈਕਟਰ ਜਿਹੜਾ ਜਿਹੜਾ ਯੂਜ਼ ਕਰੇਗਾ ਇਸ ਟੈਕਨੋਲੋਜੀ ਨੂੰ ਉਹ ਬੜਾ ਐਡਵਾਂਸ ਮਾਈਂਡਡ ਬੰਦਾ ਜਾਂ ਵੈਲ ਐਜੂਕੇਟਡ ਬੰਦਾ ਹੋਏਗਾ, ਉਹਦੇ ਵਿੱਚ ਜਿਹੜੀ ਇੱਕ ਸੈਕਟਰ ਵਿਹਲਾ ਹੋਣਾ ਜਾਂ ਸਾਡੇ ਵਰਗੀ ਜਿਹੜੀ ਜਨਰੇਸ਼ਨ ਹੈ ਜਿਹਨਾਂ ਨੂੰ ਜ਼ਿਆਦਾ ਅਜੇ ਤਾਂ ਕੰਪਿਊਟਰ ਦਾ ਵੀ ਨੌਲੇਜ ਨਹੀਂ ਹੈ ਪੂਰਾ ਪੂਰੀ ਤਰ੍ਹਾਂ, ਉਹਦਾ ਇੱਕ ਡਾਇਲੇਮਾ ਕ੍ਰੀਏਟ ਨਹੀਂ ਹੋਏਗਾ ਵੀ ਜਦੋਂ ਹਰ ਚੀਜ਼ ਤੁਸੀਂ ਘਰ 'ਚ ਹੀ ਖੋਲ੍ਹੀ ਕੰਪਿਊਟਰ 'ਤੇ ਸੋਫਟਵੇਅਰ ਕੱਢਿਆ ਅਤੇ ਉਹਦੇ 'ਚ ਇਕੱਲੇ ਮੈਂ ਇੰਸ਼ੋਰੈਂਸ ਕਰਨੀ ਇੰਸ਼ੋਰੈਂਸ ਹੋ ਗਈ, ਜੇ ਮੈਂ ਸ਼ੋਪਿੰਗ ਕਰਨੀ ਸ਼ੋਪਿੰਗ ਹੋ ਗਈ, ਜਾਂ ਕੋਈ ਚੀਜ਼ ਚਾਹੀਦੀ ਮੈਨੂੰ ਇਨਫੋਰਮੇਸ਼ਨ ਚਾਹੀਦੀ ਉਹਦੀ, ਜਾਂ ਪਾਸਪੋਰਟ ਬਣਾਉਣਾ ਉਹ ਵੀ ਮੇਰਾ ਖਿਆਲ ਔਨਲਾਈਨ ਹੀ ਬਣ ਜਾਏਗਾ, ਜਾਂ ਐਗਜ਼ਾਮੀਨੇਸ਼ਨ ਦੇਣੇ ਉਹ ਵੀ ਔਨਲਾਈਨ ਹੀ, ਇਹਦੇ ਵਿੱਚ ਇੱਕ ਡਾਇਲੇਮਾ ਕ੍ਰੀਏਟ ਨਹੀਂ ਹੋ ਜਾਏਗਾ। ਸ਼ਰਮਾ ਜੀ, ਇਹਦਾ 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 ਜਿਹੜਾ ਸਹੀ ਜਵਾਬ ਹੈਗਾ ਉਹ ਯੁਆਨ ਹਰਾਰੀ ਨੇ ਦਿੱਤਾ, ਉਹ ਕਹਿੰਦਾ ਕਿ ਜਿਉਂ ਜਿਉਂ ਬੰਦੇ ਦੀ ਉਮਰ ਵਧੀ ਜਾਂਦੀ ਹੈ ਉਹਦੀ ਰਿਜ਼ਿਸਟੈਂਸ ਟੂ ਚੇਂਜ ਵਧੀ ਜਾਂਦੀ ਹੈ, ਠੀਕ ਹੈ ਜੀ, ਅਤੇ ਉਹਦਾ ਰਿਜ਼ਲਟ ਕੀ ਹੁੰਦਾ ਕਿ ਹੁਣ ਜਿੱਦਾਂ ਤੁਸੀਂ ਆਪਣੀ ਐਗਜ਼ਾਮਪਲ ਦਿੱਤੀ ਵੀ ਸਾਨੂੰ ਬੜਾ ਔਖਾ ਲੱਗਦਾ ਕਿ ਯਾਰ ਆਪਾਂ ਇਹਦੇ ਨਾਲ ਕਿੱਦਾਂ ਹੈਂਡਲ ਕਰਾਂਗੇ, ਹੈਨਾ, ਉਹਦਾ ਉਹਨੇ ਇੱਕੋ ਹੀ ਸਲੂਸ਼ਨ ਦਿੱਤਾ ਕਿ ਜੇ ਤੁਸੀਂ ਇਸ ਦੁਨੀਆ ਦੇ ਉੱਤੇ ਸਰਵਾਈਵ ਕਰਨਾ ਚਾਹੁੰਦੇ ਹੋ ਤਾਂ ਲੈਟਸ ਟੇਕ ਯੂ ਸਟਾਰਟਡ ਯੂਅਰ ਲਾਈਫ ਐਜ਼ ਏ ਯੋਗਾ ਟੀਚਰ, ਠੀਕ ਹੈ, ਪਰ ਤੁਸੀਂ ਇਸ ਲਈ ਵੀ ਤਿਆਰ ਰਹੋ ਕਿ ਜੇ ਮੈਨੂੰ ਯੋਗਾ ਦੀ ਬਜਾਏ ਕੱਲ੍ਹ ਨੂੰ ਡਰਾਈਵਿੰਗ ਟੀਚਰ ਦੇ ਤੌਰ 'ਤੇ ਭਰਤੀ ਕਰਨਾ ਪਏ ਤਾਂ ਉਹਦੇ ਲਈ ਵੀ ਮੈਂ ਤਿਆਰ ਹਾਂ। ਉਹਨੂੰ ਇਹਨੇ ਵਰਡ ਦਿੱਤਾ ਟੂ ਰੀ ਇਨਵੈਂਟ ਯੂਅਰ ਸੈਲਫ ਫੋਰ ਦਾ ਚੇਂਜ ਸਰਕਮਸਟਾਂਸਿਸ, ਅਡਾਪਟ ਕਰਨਾ। ਸੋ ਬੰਦੇ ਦੇ ਵਿੱਚ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਵੱਡੀ ਕਪੈਸਿਟੀ ਹੈਗੀ ਹੈ ਟੂ ਅਡਾਪਟ ਟੂ ਦਾ ਚੇਂਜ ਸਰਕਮਸਟਾਂਸਿਸ। ਹਾਂ, ਇਹ ਗੱਲ ਮੈਂ ਫਿਰ ਰਿਪੀਟ ਕਰਦਾ ਕਿ ਜਿਉਂ ਜਿਉਂ ਤੁਹਾਡੀ ਏਜ ਵਧੀ ਜਾਂਦੀ ਹੈ ਤੁਹਾਡੀ
मतलब एक्सेप्शंस आर देयर, जिदा हुण तुसी भी बहुत करदे हो, चौहान साहब भी बहुत एडवांस चल जांदे आ, कंप्यूटर दे विच कप चलांदे आ, सारा कुछ चलाई जांदे आ, यू नो वो जिहड़ी चेंज हैगी आ, अडॉप्शन जिहड़ी हैगी आ, वो हर एक दे लई हर एक दे वस दा रोग नहीं हैगी, ठीक है, बट एक्सेप्शन आर देयर। मैं एक्सेप्शन की नहीं गल कर रहा, मैं आम बंदे की गल कर रहा है। हाँ, आम बंदे नूं ये दिक्कत बड़ी आउंदी है, और वो इस सिस्टम च तां ही सरवाइव करेगा जे वो हमेशा दे लई तैयार रहेगा कि जे मेरे सरकमस्टांस बदल गए तो मैं अपने आप नूं रीइनवेंट करांगा अकॉर्डिंग टू द चेंज सरकमस्टांस। हाँ जी जॉन साहब, आप सत्त अठा मिनटा ही करना डिस्कस। बस ये ज्यादा कुछ नहीं मैं कहना है, यही है कि जिहड़े कहने के रीइनवेंट करना चाहिए बंदे नूं, ते जिहड़ा इहदे विच बहुत सारी आदतां जिहड़ियां हैगियां जां जिहड़ा जिहड़ा डिपेंडेंस जिहड़ी हैगी ना, जिहड़ा चीज़ां तुसीं हुण तक डिपेंडेंट रहे वो छड्डनियां पैणगियां नवीं चीज़ां। तो ये एक ये होनी चाहिए कि बंदे च इस थोड़ा जिहा फिलोसफी का जां जिहड़े सोशल सोशली जिहड़ा कल्चरल जिहड़ियां एक एक्टिविटीज है जां एजुकेशन है उहदी बड़ी लोड़ है। तो इस करके हराली भी कहना कि जरा हूँ अजकल जो सोशल सेंस है ना इंडिया पिछे जा रही हैं, तो हूँ जो नवा बंदे आएंगे या नवे स्कूल होने उन्होंने बंद ने एक सोशल एनी मतलब सोशल बंदा कि बनाना कल्चर की होंगे ये सारे इंपॉर्टेंस होगी ताकि वह अपने आप को अडोप्ट कर सके। हूँ एक मेन पॉइंट आप हेल्थ उत्ते करना है, वो हेल्थ तो बाद आप फिर थोड़ा जहा क्लोजअप चलेंगे। हेल्थ सिस्टम जरा मैं पढ़ रहा सी जकरिया फ्री जकरिया की किताब पढ़ रहा सी, मैं उहदे विच बड़ी वड्डी इक पॉइंट दित्ता भी जिहड़ा हैल्थ सिस्टम सारा टोटली फेल हो गया जदों करोना आया सारे वर्ल्ड का ही, ईवन के अमेरिकन कंट्री वर्गे एडवांस कंट्री भी जिहड़े वह भी हथ खड़े करके स्टंडर करके उन्हां दा हैल्थ सिस्टम। हुण उहदे विच इक नवीं चीज़ां डिवेलप हो रही हैं भी जिहड़ा आर्टिफिशियल इंटैलीजेंस दे विच लैबोरेटरी विच ऑपरेशन बंदे दे डायग्नोस करन दे विच ये जिहड़ा सिस्टम है 97% इहदी एक्यूरेसी आ रही है। लैबोरेटरी अगर खून बंदे ने करना चेक करना कि लैबोरेटरी तो करनी है जां उहदा जो कहिंदे आ फिजिकल उहदी लैबोरेटरी दा टेस्टिंग होनी है वो जिहड़ा बंदा करदे पहले बंदा करदे सी मशीना थोड़े कंप्यूटर ही करदे हुण, लेकिन हुण वो रोबोट करन लग पए डायग्नोसिस नूं भी डायग्नोस करन लग पए, फिर तुहाडी ऑपरेशन भी करन लग पए अखां दा हार्ट दा दूजा तीजा। हुण इहदे विच जिहड़े डॉक्टर ने जिहड़े MBBS कीती जां स्पैशलाइजेशन कीती उहनां दी बोनस खत्म हो गई, हुण इहदा मतलब टेक्नोक्रेट्स जां रोबोट्स दा समां जमा आ गया, और ओड़ी मेडिकल जिहड़ी प्रिस्क्रिप्शन ओह वी वर्ल्ड लैवल दे कई तरहां कंसेंसस नाल भी है इहनूं दवाई खाणी चाहिए मिलनी चाहीदी है। ਇਹਦਾ ਜਿਹੜਾ ਇਫੈਕਟ ਪੈਣਾ ਅਤੇ ਜਿਹੜਾ ਬੰਦੇ ਨੇ ਚੈੱਕ ਕਰਕੇ ਦੱਸਿਆ ਪਹਿਲਾਂ ਕਿਸੇ ਜ਼ਮਾਨੇ 'ਚ ਵੈਦ ਹੁੰਦੇ ਹੱਥ ਨਬਜ਼ ਫੜ ਕੇ ਦੱਸਦੇ ਵੀ ਤੈਨੂੰ ਆਹ ਤੂੰ ਤੈਨੂੰ ਖੰਘ ਜ਼ਿਆਦੀ ਹੈ ਜਾਂ ਤੈਨੂੰ ਗੈਸ ਜ਼ਿਆਦੀ ਹੈ ਤੇਰਾ ਬਾਡੀ ਕਿੱਦਾਂ ਦੀ ਹੈ ਇਹ ਮਸ਼ੀਨਾਂ ਦੱਸਣਗੀਆਂ। ਇਹਦਾ ਜਿਹੜਾ ਐਡਾ ਵੱਡਾ ਸਰਕਲ ਬਣਿਆ ਮੈਡੀਕਲ ਹੈਲਥ ਦਾ ਇਹ ਸਾਰੀ ਜਿਹੜੀ ਹੈ ਇਹ ਕਾਰਪੋਰੇਟ ਹਾਊਸਿਸ ਦੇ ਹੱਥ ਨਹੀਂ ਆ ਜਾਏਗੀ ਜਾਂ ਇਹ ਕੀ ਸਿਸਟਮ ਹੋਏਗਾ ਜਾਂ ਆਮ ਆਦਮੀ ਰਗੜਿਆ ਜਾਏਗਾ ਬੰਦਾ ਡਾਟਾ ਵਾਲੇ ਦੇ ਕੋਲ ਆ ਜਾਏ ਡਾਟਾ ਡਾਟਾ। ਹਾਂਜੀ ਸਰ ਜੀ देखो शर्मा जी, एक तो चलो मैं जिहड़ा चौहान साहब ने इशू रेज किया है वो मैं उन्हें थोड़ा जिहा एक्सप्लेन कर देना कि अजकल जिहड़ा डोमिनेट करता है दुनिया के उत्ते वो करता है जिहदे कोल सब तो ज़्यादा डाटा डाटा ठीक ठीक है जी ये डाटा कह लो नॉलेज कह लो जिहदे कोल ज़्यादा कंपाइल करके बैठा है इनफॉर्मेशन सारी ज़्यादा और वो आर्टिफिशियल इंटेलीजेंस नाल ही हुंदा है उहदे बेस ते सारा एलगोरिदम चलता है। चलो ये तो बेसिक गल होगी हुण तुहाडी आ गई गल कि इहदे च कोई शक नहीं कि अजकल जिहड़े ऑपरेशनस हैगे आ वो रोबोट्स करदे आ। मैं तुहानूं अपनी एग्जाम्पल देना हैगा कि मैनूं पिछे सर्जरी करवाउण दा मौका मिलिया और मेरी सर्जरी जिहड़ी है की होल वी सी ਬੋਲੇ ਦੈਟ ਮੀਨਸ ਕਿ ਕੱਟ ਨਹੀਂ ਲਗਾਇਆ ਔਰ ਡਾਕਟਰ ਪਿੱਛੇ ਬੈਠਾ ਸਰਜਰੀ ਰੋਬਟ ਨੇ ਕੀਤੀ ਹੈ ਓਕੇ ਡਿਊਟੀ ਇਜ਼ ਕਿ ਸਰਜਰੀ ਰੋਬਟ ਨੇ ਕੀਤੀ ਹੈ ਉਹ ਡਾਕਟਰ ਆਰਾਮ ਨਾਲ ਪਿੱਛੇ ਬੈਠਾ ਦੇਖ ਰਿਹਾ ਕਿ ਠੀਕ ਹੋ ਰਹੀ ਹੈ ਬਸ ਦੈਟਸ ਇਟ ਉਹ ਮੋਨੀਟਰਿੰਗ ਕਰ ਰਿਹਾ ਮੋਨੀਟਰਿੰਗ ਕਰ ਰਿਹਾ ਠੀਕ ਹੈ ਸਾਰਾ ਜਿਹੜਾ ਕੰਮ ਹੈਗਾ ਉਹ ਰੋਬਟ ਨੇ ਕੀਤਾ ਜੋ ਕੱਟ ਵਡਾਈ ਜੋ ਕੁਛ ਹੈਗੀ ਆ ਉਹ ਕਿਉਂਕਿ ਅੱਜ ਕੱਲ੍ਹ ਜਿਹੜਾ ਸਿਸਟਮ ਹੈ ਜਿਹਨੂੰ ਆਪਾਂ ਟੈਲੀਮੈਡੀਸਨ ਕਹਿੰਦੇ ਹਾਂ ਟੈਲੀਮੈਡੀਸਨ ਦਾ ਸਿਸਟਮ ਇਹ ਹੈ ਕਿ ਤੁਸੀਂ ਇੱਕ ਬੰਦੇ ਦਾ ਸਾਰਾ ਡਾਟਾ ਜਿਹੜਾ ਹੈ ਉਹ ਕੈਪਚਰ ਕਰ ਲੈਂਦੇ ਹੋ ਠੀਕ ਹੈ ਉਹਨੂੰ ਕਿੰਨਾ ਬਲੱਡ ਪ੍ਰੈਸ਼ਰ ਹੁੰਦਾ ਹੈ ਕਦੋਂ ਬਲੱਡ ਪ੍ਰੈਸ਼ਰ ਹੁੰਦਾ ਉਹਦੇ ਬਾਕੀ ਜਿਹੜੀਆਂ ਲਾਈਫ ਸਟਾਈਲ ਉਹਦੀ ਸਾਰੀ ਹਿਸਟਰੀ ਜਿਹੜੀ ਹੈ ਉਹ ਇੱਕ ਕੰਪਿਊਟਰ 'ਤੇ ਪਈ ਹੁੰਦੀ ਹੈ
ਤੇ ਕਈ ਵਾਰ ਤੁਸੀਂ ਵੀ ਭੁੱਲ ਜਾਂਦੇ ਹੋ ਕਿ ਯਾਰ ਮੈਂ ਚੀਜ਼ ਖਾਈ ਸੀ, ਖਾਧੀ ਸੀ ਕਿ ਨਹੀਂ ਖਾਧੀ ਸੀ, ਪਰ ਉਹ ਜਿਹੜਾ ਕੰਪਿਊਟਰ ਹੈ ਉਹ ਬੋਲ ਪੈਂਦਾ ਕਿ ਤੁਸੀਂ 20 ਸਾਲ ਪਹਿਲਾਂ ਇਹ ਮੈਡੀਸਨ ਖਾਧੀ ਸੀ। ਫਿਰ ਤੁਹਾਨੂੰ ਯਾਦ ਆਉਂਦਾ ਯਾਰ ਹਾਂ ਖਾਧੀ ਸੀ, ਮੈਂ ਤਾਂ ਭੁੱਲ ਹੀ ਗਿਆ। ਸੋ ਇਹ ਜਿਹੜਾ ਚੀਜ਼ ਆ ਨਾ, ਜਦੋਂ ਹਰ ਚੀਜ਼ ਕੰਪਿਊਟਰ ਤੇ ਆ ਜਾਂਦੀ ਹੈ ਤਾਂ ਉਹਦਾ ਫਾਇਦਾ ਵੀ ਹੈ ਨੁਕਸਾਨ ਵੀ। ਫਾਸਟਨੈਸ ਵੀ ਆ ਗਈ, ਫਾਸਟਨੈਸ ਆ ਗਈ, ਬਟ ਐਟ ਦੀ ਸੇਮ ਟਾਈਮ ਇਹਨਾਂ ਨੇ ਜਿਹੜਾ ਦੁਨੀਆ ਹੈ ਉਸ ਨੂੰ ਕਾਰਪੋਰੇਟ ਕਰਨ ਦੇ ਵਿੱਚ ਬਹੁਤ ਵੱਡੀ ਮਦਦ ਕੀਤੀ ਹੈ, ਜਿਹਦਾ ਰਿਜ਼ਲਟ ਕੀ ਹੈ ਕਿ ਜਦੋਂ ਤੁਸੀਂ ਹੁਣ ਕੋਵਿਡ ਹੋਇਆ ਸੀ ਤਾਂ ਜਿਹੜੀਆਂ ਵੱਡੀਆਂ ਵੱਡੀਆਂ ਫਾਰਮਾਸਿਟੀਕਲ ਇੰਡਸਟਰੀਜ਼ ਹੈਗੀਆਂ ਉਹ ਐਂ ਲੱਗਦਾ ਸੀ ਕਿ ਕਿਸੇ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਨਾਲੋਂ ਜ਼ਿਆਦਾ ਪਾਵਰਫੁਲ ਹੋ ਗਈਆਂ। ਉਹਨਾਂ ਨੇ ਪੈਸਾ ਵੀ ਕਮਾਇਆ, ਐਕਸਪਲੋਇਟ ਵੀ ਕੀਤਾ। ਯੂਨੋ ਅੱਜ ਤੱਕ ਵੀ ਇਹ ਜਿਹੜਾ ਕੰਟਰੋਵਰਸੀ ਚੱਲਦੀ ਪਈ ਹੈ ਕਿ ਕੀ ਜਿਹੜਾ ਕੋਵਿਡ ਦਾ ਵਾਇਰਸ ਹੈਗਾ ਸੀ ਉਹ ਆਰਟੀਫਿਸ਼ਲ ਸੀ, ਮੈਨ ਮੇਡ ਸੀ, ਆਪ ਜਨਰੇਟਡ ਸੀ, ਉਹ ਕੌਨਸਪੀਰੇਸੀ ਅਜੇ ਵੀ ਕੌਨਸਪੀਰੇਸੀ ਥੀਰੀਜ਼ ਜਿਹੜੀਆਂ ਹੈਗੀਆਂ ਉਹ ਇਹਦੇ ਬਾਰੇ ਚੱਲ ਰਹੀਆਂ। ਕੋਈ ਕਹਿੰਦਾ ਜਿਹੜਾ ਚਾਈਨਾ ਹੈ ਇਹਨੇ ਕੱਢਿਆ ਸੀ। ਯੂਨੋ ਇਹਦਾ ਕਾਰਨ ਕੀ ਹੈ ਕਿ ਅੱਜ ਦਾ ਜਿਹੜਾ ਸਮਾਂ ਹੈਗਾ ਉਹਦੇ ਵਿੱਚ ਜਿਹੜੀਆਂ ਵੱਡੇ ਵੱਡੇ ਕਾਰਪੋਰੇਸ਼ਨ ਹੈਗੇ ਆ ਉਹ ਜਿੱਥੇ ਇਹ ਕਰਦੇ ਆ ਕਿ ਜਿੱਥੇ ਉਹਨਾਂ ਦਾ ਇੰਟਰਸਟ ਹੁੰਦਾ, ਜਿਹੜੇ ਲੁਕਰੇਟਿਵ ਏਰੀਆਜ਼ ਹੈਗੇ ਆ, ਜਿੱਥੇ ਲੱਗਦਾ ਕਿ ਯਾਰ ਸਾਨੂੰ ਕੱਲ ਨੂੰ 4 ਪੈਸੇ ਇਹਦੇ 'ਚ ਬਚ ਸਕਦੇ ਆ, ਉਹਦੇ ਵਿੱਚ ਤਾਂ ਇਨਵੈਸਟਮੈਂਟ ਕਰਦੇ ਆ। ਔਰ ਕਈ ਵਾਰ ਬੜੇ ਅਨਐਥੀਕਲ ਲੈਵਲ 'ਤੇ ਚਲੇ ਜਾਂਦੇ ਆ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਬੜੇ ਅਨਐਥੀਕਲ ਲੈਵਲ 'ਤੇ ਚਲੇ ਜਾਂਦੇ ਆ ਕਿਉਂਕਿ ਉਹਨਾਂ ਦਾ ਜਿਹੜਾ ਮੋਟੀਵੇਟਿੰਗ ਜਿਹੜੀ ਫੋਰਸ ਹੁੰਦੀ ਹੈ ਉਹ ਪ੍ਰੋਫਿਟ ਹੁੰਦੀ ਹੈ, ਹਿਊਮੈਨਿਟੀ ਨਹੀਂ ਹੁੰਦੀ ਜਿਹੜੀ ਚੀਜ਼ ਮਿਸਿੰਗ ਹੈ। ਇਸੇ ਕਰਕੇ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਫਾਰਮਾਸਿਟੀਕਲ ਇੰਡਸਟਰੀਜ਼ ਹੈ ਉਹਦੇ ਦਾ ਜਿਹੜਾ ਕੰਟਰੋਲ ਹੈਗਾ, ਉਹਦੀ ਜਿਹੜੀ ਅਕਾਊਂਟੇਬਿਲਿਟੀ ਆ ਉਹ ਸਰਕਾਰਾਂ ਵੱਲ ਹੋਣੀ ਚਾਹੀਦੀ ਹੈ, ਤਾਂ ਕਿ ਉਹ ਕਿਸੇ ਨਕੇਲ ਵਿੱਚ ਬੰਨ੍ਹੇ ਰਹਿਣ, ਕਿਸੇ ਕੰਟਰੋਲ 'ਚ ਰਹਿਣ, ਇਹ ਨਾ ਬੇਲਗਾਮ ਹੋ ਜਾਣ ਔਰ ਦੁਨੀਆ ਨੂੰ ਲੁੱਟ ਕੇ ਖਾ ਜਾਣ, ਇੱਦਾਂ ਦਾ ਨਹੀਂ ਹੋਣਾ ਚਾਹੀਦਾ। ਤੁਸੀਂ ਜੀ ਚੌਹਾਨ ਸਾਹਿਬ, ਇੱਕ ਜਿਹੜੀ ਇਸ ਗੱਲ ਸਾਨੂੰ ਯਾਦ ਰੱਖਣੀ ਚਾਹੀਦੀ ਉਹ ਇਹ ਹੈਗੀ ਹੈ ਕਿ ਬੇਸ਼ੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਉਹ ਮਸ਼ੀਨਾਂ ਆਪਣੇ ਆਪ ਹੀ ਪੜ੍ਹ ਲੈਂਦੀਆਂ ਤੁਹਾਡੇ 'ਚ ਕੀ ਬਿਮਾਰੀ ਹੈ ਕੀ ਹੈ, ਹੈਂ ਜੀ, ਇੱਥੋਂ ਤੱਕ ਕਿ ਲਾਅ ਦੇ ਵਿੱਚ ਉਹ ਵੀ ਪੜ੍ਹ ਲੈਂਦੀ ਕਿ ਕਿਹੜਾ ਕਾਨੂੰਨ ਅਤੇ ਇਸ ਕਰਕੇ। ਪਰ ਉਹ ਮਸ਼ੀਨਾਂ ਜਿਹੜੀਆਂ ਜਾਂ ਜਿਹੜੇ ਓਪਰੇਟਿੰਗ ਸਿਸਟਮ ਹੈ ਉਹ ਤਾਂ ਬੰਦਾ ਚਲਾਉਂਦਾ ਨਾ, ਇਸ ਕਰਕੇ ਕੰਟਰੋਲ ਜਿਹੜਾ ਬੰਦੇ ਦੇ ਕੋਲ ਹੀ ਹੈ ਅਤੇ ਉਹਨੂੰ ਕਦੋਂ ਵਰਤਣਾ ਕਦੋਂ ਨਹੀਂ ਵਰਤਣਾ ਜਾਂ ਕਿੰਨਾ ਵਰਤਣਾ। ਅਤੇ ਜਿੱਦਾਂ ਥੋੜ੍ਹੀ ਹੁਣੀ ਕਿਹਾ ਕਿ ਜਿਹੜਾ ਡਾਟਾ ਜਿਹਦੇ ਕੋਲ ਹੈ ਨਾ ਉਹਦੇ ਕੋਲ ਹੀ ਸਾਰੀ ਤਾਕਤ ਹੈ, ਅੱਜ ਕੱਲ੍ਹ ਜਿਹੜਾ ਡਾਟਾ ਜਿਹੜਾ ਇਕੱਠਾ ਹੋ ਰਿਹਾ, ਇਸੇ ਕਰਕੇ ਨਾ ਕਈ ਕਹਿੰਦੇ ਕਿ ਤੁਸੀਂ ਆਪਣੇ ਕੋਲ ਦੀ ਉਹ ਡਿਜੀਟਲ ਘੜੀ ਲਾ ਲਓ ਜੀ ਉਸਦੇ ਨਾਲ। ਨਹੀਂ, ਅੱਜ ਕੱਲ੍ਹ ਲੜਾਈ ਉਹ ਡਾਟੇ ਦੀ ਲੜਾਈ ਘੜੀ ਲੜਾਈ ਉਹ ਡਾਟੇ ਦੀ ਹੈ, ਜਿਹਦੇ ਕੋਲ ਜ਼ਿਆਦਾ ਡਾਟਾ ਉਹ ਜ਼ਿਆਦਾ ਪਾਵਰਫੁਲ। ਅੱਛਾ, ਹੁਣ ਅੱਛਾ ਇਹ ਜੇ ਆਪਾਂ ਕਰ ਲਈਏ ਵੀ ਫਾਇਦੇ ਕਰ ਲਏ, ਹੁਣ ਆਪਾਂ ਕਰਨਾ ਵੀ ਇਹਦਾ ਜਿਹੜਾ ਨੈਟ ਸ਼ਾ ਰਿਜ਼ਲਟ ਕੀ ਨਿਕਲਣਾ ਇੰਟੈਲੀਜੈਂਸ, ਇਹ ਨੋ ਡਾਊਟ ਕਿ ਬੜੀ ਫਾਸਟਲੀ ਇਨਵੈਂਸ਼ਨ ਹੋ ਰਹੀ ਹੈ, ਸਰਚ ਹੋ ਰਹੀ ਹੈ ਔਰ ਇੰਪਲੀਮੈਂਟੇਸ਼ਨ ਵੀ ਹੋ ਰਹੀ ਹੈ। ਹੁਣ ਇਹਦੇ ਵਿੱਚ ਸਰਕਾਰਾਂ ਦਾ ਇੱਕ ਰੋਲ, ਤੁਹਾਨੂੰ ਦੱਸਿਆ ਤਰ੍ਹਾਂ ਗੱਲ ਕੀਤੀ, ਇਹ ਕਾਰਪੋਰੇਸ਼ਨ ਦਾ ਰੋਲ, ਔਰ ਉਸ ਤੋਂ ਬਾਅਦ ਜਿਹੜੀ ਇੱਕ ਬੜਾ ਵੱਡਾ ਜਿਹੜਾ ਅਨਸਕਿਲਡ ਅੱਜ ਦੇ ਮੁਤਾਬਕ ਜਿਹੜੀ ਅੱਜ ਦੀ ਟੈਕਨੋਲੋਜੀ ਦੀ ਜੇ ਡਿਵੈਲਪਮੈਂਟ ਉਹਦੇ ਮੁਤਾਬਕ ਇਹ ਅਨਸਕਿਲਡ ਸੈਕਟਰ ਹੋਣਾ ਹੁਣ, ਕਿਉਂਕਿ ਇੰਟਰਟੇਨਮੈਂਟ ਦੇ ਵਿੱਚ ਵੀ ਸਿਸਟਮ ਡਿਜੀਟਾਈਜੇਸ਼ਨ ਆ ਗਈ ਹੈ, ਟੀ ਵੀ ਘੱਟ ਲੋਕ ਘੱਟ ਵੇਹਦੇ ਆ, ਹੁਣ ਇੱਧਰ ਆ ਗਿਆ ਸਾਰਾ ਕੋਈ ਹੋਰ ਵੀ ਨਵਾਂ ਨੈੱਟਫਲੈਕਸ ਆ ਗਿਆ, ਫਲਾਣਾ ਆ ਗਿਆ, OTP ਆ ਗਈ, ਕਈ ਕੁਛ ਆ ਰਿਹਾ। ਹੁਣ ਜਿਹਨੀਆਂ ਚੀਜ਼ਾਂ ਜਿਹੜਾ ਇਹ ਸੈਕਟਰ ਫਿਲਮਾਂ ਵੀ ਅੱਜ ਕੱਲ੍ਹ 20 ਦਿਨਾਂ 'ਚ ਬਣ ਜਾਂਦੀਆਂ। ਅੱਛਾ, ਹੁਣ ਜਿਹੜਾ ਸੈਕਟਰ ਨਿਕਲਣਾ, ਐਕਟਰ ਜਿਹੜੇ ਉਹ ਬਣ ਜਾਂਦੇ ਨੇ, ਐਕਟਰ ਬਣ ਜਾਂਦੇ, ਅਨਸਕਿਲਡ ਜਿਹੜੀ ਆਪਾਂ ਅਨਸਕਿਲਡ ਕਹਾਂਗੇ ਨਾ ਅੱਜ ਦੀ ਮੁਤਾਬਕ ਜਿਹੜੀ ਟੈਕਨੋਲੋਜੀ ਦੇ ਮੁਤਾਬਕ, ਚਾਹੇ ਉਹ ਪੜ੍ਹੇ ਲਿਖੇ ਬੰਦੇ ਹੋਣ, ਉਹਦਾ ਐਡਾ ਵੱਡਾ ਸੈਕਟਰ ਜਿਹੜਾ ਨਿਕਲਣਾ ਬਾਹਰ, ਆਈਡਲ ਹੋ ਜਾਣਾ, ਵਿਹਲਾ ਪੈ ਜਾਣਾ, ਜਿਹਨੂੰ ਕਹਿੰਦੇ ਆਪਾਂ ਬੇਰੁਜ਼ਗਾਰ ਹੋ ਜਾਣਾ, ਉਹਦੇ ਵਾਸਤੇ ਸਰਕਾਰਾਂ ਤਿਆਰ ਨੇ? ਆਪਾਂ ਇਨਵੈਂਸ਼ਨ ਤਾਂ ਕਰੀ ਜਾਂਦੇ ਹਾਂ, ਰਿਸਰਚ ਬੜੀ ਫਾਸਟਲੀ ਜਾ ਰਹੀਆਂ ਨੇ, ਅਤੇ ਕੀ ਸਰਕਾਰਾਂ ਤਿਆਰ ਨੇ ਜਾਂ ਇਹ ਸਿਸਟਮ ਤਿਆਰ ਹੈ ਵੀ ਜਿਹੜੇ ਇਹਨਾਂ ਚੀਜ਼ਾਂ ਦੀਆਂ ਬੁਰਾਈਆਂ ਨੂੰ, ਜਿਸ ਤਰ੍ਹਾਂ ਕਾਰਪੋਰੇਸ਼ਨ ਦੇ ਨਾਲ ਐਕਸਪਲੋਇਟੇਸ਼ਨ ਵੀ ਵਧੇਗੀ ਸਮਾਜ ਦੀ, ਔਰ ਜਿਹੜੇ ਬੰਦਿਆਂ ਦਾ ਮਾਇੰਡ ਸੈੱਟ ਵੀ ਗੁਲਾਮੀ ਵੱਲ ਹੋਏਗਾ, ਇਰਰੈਲੀਵੈਂਟ ਹੋਣਗੇ, ਇਰਰੈਲੀਵੈਂਟ ਜਿਹੜਾ, ਔਰ ਐਡਾ ਅਨਾਰਕੀ ਤਾਂ ਨਹੀਂ ਫੈਲ ਜਾਏਗੀ ਕਿਤੇ ਸਮਾਜ ਦੇ ਵਿੱਚ, ਜਾਂ ਕਿਵੇਂ ਲੋਕਾਂ ਨੇ ਸਾਡੇ ਵਰਗਿਆਂ ਨੂੰ ਕੈਂਪਾਂ 'ਚ ਨਿਆਣੇ ਕੱਢ ਦੇਣ, ਡਿਪਰੈਸ਼ਨ ਹੋ ਜਾਏਗਾ ਵੀ, ਡਿਪਰੈਸ਼ਨ 'ਚ ਆ ਜਾਣਾ ਨਿਆਣੇ, ਸਿੰਗਲ ਚਾਈਲਡ ਫੈਮਿਲੀ ਹੈ, ਲਿਵਿੰਗ ਰਿਲੇਸ਼ਨ ਫੈਮਿਲੀਆਂ ਡਿਵੈਲਪ ਹੋ ਰਹੀਆਂ ਨੇ, ਸ਼ਾਦੀਆਂ ਦੀਆਂ ਔਰਗਨਾਈਜੇਸ਼ਨ ਖਤਮ ਹੋ ਰਹੀਆਂ ਨੇ, ਔਰ ਜਿਹੜੇ ਆਲਰੇਡੀ ਹੈਗੇ ਨੇ ਏਜ ਤਾਂ ਏਜ ਹੀ ਹੈ, ਔਰ ਐਵਰੇਜ ਏਜ ਦਾ ਜਿਹੜਾ ਫੈਕਟਰ ਹੈ ਵੱਧਦਾ ਜਾ ਰਿਹਾ, ਕਿਤੇ 60-65 ਸਾਲ ਦਾ ਹੁੰਦੇ ਹੁਣ 80 ਸਾਲ ਦਾ ਹੁੰਦਾ ਜਾ ਰਿਹਾ, ਲੋਨਲੀਨੈਸ ਇਹ ਜਿਹੜੀ ਚੀਜ਼ ਜਿਹੜੀ ਡਿਵੈਲਪ ਹੋਣੀ ਆ, ਇਹ ਕਿਤੇ ਕਿਤੇ ਮਾਰ ਧਾੜ
फायदे तो चलो है कई चीज़ों के एडवांस टेक्नोलॉजी के, लेकिन ये एक बड़ा वाला नुकसान जो ह्यूमन सोर्स है ह्यूमन बीइंग्स के उत्ते ओदे बारे दसो कोई की आप सोच सकते हैं। शर्मा जी जिदा आप हमने गल की ना जी, ये सब तो बड़ा जोड़ा इशू है ना वो है कि तुसी टेक्नोलॉजी नू गुलाम बना के रखो, उन्हों अपना मास्टर ना बनाओ। बिल्कुल ठीक, जिदन आप अपना मास्टर बना लिया ना जी, फिर टेक्नोलॉजी के जोड़े पोटेंशियल्स है नैगेटिव भी हैं तो पॉजिटिव भी हैं, वो इन्ने क बेतहाश हैं और इन्हें अपने आप इन्ना क मल्टीप्लाई कर देना कि तुहानू पता ही नहीं लगना भी हो की गया। मतलब ये एक रियलिटी हैगी है कि जितों आपां बड़ा ज़्यादा ध्यान रखना पएगा। दूजा हैगा कि जिस तरह आपां सरकारां चुणदे आ ना जी, आपां नूं एक सिस्टम इवॉल्व करना पएगा कि जिहड़े वड्डे वड्डे कारपोरेशनस हैगे आ, जिद्दां हुण आपां वड्डे वड्डे स्टोरां च जाने आ, आपां फूड लैके आने आ, मेडिसिनस लैके आने आ, हैल्थ सर्विसिज लैंदे आ, यू नो, इन्हां दी जिहड़ी अकाउंटेबिलिटी है वह तय करन दा एक सिस्टम इवॉल्व करना पएगा। जदों सरकारां नूं कोल जाने आ वह कहिंदे यार इह तां फलाणा कारपोरेशन आ, असीं इहदा कुछ नहीं कर सकते। ये सिस्टम अपन देखो, ये सिस्टम है नहीं क्योंकि कारपोरेशन कोई अज जगिया जो आ गई है वह इन्ना डोमीनेंस पहले कभी नहीं सी, यू नो, हालांकि कलोनीलिज्म दे विच कॉलोनी दे तौर ते वरतदे सी, ओ कोई होर सिस्टम सी। हुण जिहड़ा इकनोमिक जिहड़ा कलोनीलिज्म आ गया हैगा उहदे विच इह चीज़ां बहुत ज़्यादा भारूक हो गई, पॉलिटिकल फंडिंग, और एट द सेम टाइम जिहड़ा एक होर सिस्टम आ गया जिहनूं कहिंदे आ कि माइंड नूं कंट्रोल करना, एलगोरिदम नूं कंट्रोल करना। यू नो, हुण जिद्दां आपां कोई भी इलैक्शन की गल कर लईए, ईवन इत्थे भी रौला पिया वी चाइनीज़ इंटरफेयर करदे रहे, रूस की इंटरफेरेंस इन जी ट्रंप की इलेक्शन के अजे तक सैटल नहीं हुई, यू नो, ये सारिया चीज़ा की शो कर दी हैं कि जिहड़ा जिहड़ा लोगों का माइंड हैगा उसनों कंट्रोल करने लिए जिहड़ा आर्टिफिशियल इंटैलीजेंस है वह जिहड़ा दुरउपयोग किया जा रहा हैगा उसनों कर्ब करना पएगा। हुण ऑन द अदर साइड जिहड़ा होर बड़ा स्केरी पार्ट हैगा कि पापूलेशन द रेट ऑफ ग्रोथ जिहड़ा वह घटता पै, जिहड़ी जिस स्पेस नाल एवरेज नाल घटदा पिया तां साडे कोल आने वाले 20-25 साल दे विच इक जिहड़े बजुर्ग बंदियां दी जिहड़ी गिनती है वध जाएगी, और जिहड़ी नवीं जनरेशन है या जिहड़े यंग पीपल है उन्हां दी घट जाएगी। ठीक है, और उहदे लई जिहड़ी दुनिया है इह ते इक बहुत वड्डा क्राइसिस आने वाला हैगा। आपां जिद्दां कहिंदे आ ना, जिद्दां तुसीं पॉइंट आउट कीता सी कि सरकारां तैयार है, सरकारां तां तैयार बैठियां, उहनां कोल तां लोक ही नहीं है। ਐਵੇਂ ਨਹੀਂ ਹੈਗਾ ਕਿ ਜਿਹੜਾ ਕੈਨੇਡਾ ਵਾਲੇ ਇੰਡੀਆ ਨੂੰ ਹਾਕਾ ਮਾਰ ਮਾਰ ਕੇ ਕਹਿੰਦੇ ਹੈਗੇ ਆ ਕਿ ਤੁਸੀਂ ਜਿਹੜਾ ਇੱਥੇ ਆਓ ਤੇ ਇਮੀਗ੍ਰੇਸ਼ਨ ਤੁਹਾਨੂੰ ਦਿੰਦੇ ਆ, ਉਹ ਕੋਈ ਉਹਨਾਂ ਦੀ ਮਜਬੂਰੀ ਹੈ ਕਿਉਂਕਿ ਇੱਥੇ ਲੇਬਰ ਹੀ ਨਹੀਂ ਹੈ, ਬੱਚੇ ਘੱਟ ਹੈਗੇ ਆ, ਲੇਬਰ ਹੈ ਨਹੀਂ, ਤੇ ਉਹ ਟ੍ਰੇਨਡ ਜਿਹੜੀ ਸਕਿਲਡ ਲੇਬਰ ਹੈ ਇਸੇ ਕਰਕੇ ਬਾਹਰਲੇ ਕੰਟਰੀਜ਼ ਤੋਂ ਮੰਗਾਈ ਜਾਂਦੀ ਹੈ। ਚਲੋ ਮੇਮਾਂ ਤੇ ਆਪਾਂ ਕਾਹਨੂੰ ਕਮੈਂਟ ਕਰਨਾ, ਮਤਲਬ ਬੇਸਿਕਲੀ ਹੈਗਾ ਕਿ ਬੱਚੇ ਜਿਹੜੇ ਹੈਗੇ ਆ ਆਲ ਓਵਰ ਦ ਵਰਲਡ, ਜਿਉਂ ਜਿਉਂ ਟੈਕਨੋਲੋਜੀ ਵਧੀ ਜਾ ਰਹੀ ਹੈ, ਜਿਉਂ ਜਿਉਂ ਮਾਡਰਨਾਈਜੇਸ਼ਨ ਦਾ ਆਰਗਨਾਈਜੇਸ਼ਨ ਦਾ ਇਨਫਲੂਐਂਸ ਵਧੀ ਜਾ ਰਿਹਾ, ਲੋਕਾਂ ਦਾ ਜਿਹੜਾ ਅਵੇਅਰਨੈਸ ਲੈਵਲ ਵਧੀ ਜਾ ਰਿਹਾ, ਉਹਦੇ ਕਰਕੇ ਜਿਹੜੇ ਬੱਚੇ ਹੈਗੇ ਆ ਡਿਊ ਟੂ ਸਟ੍ਰੈਸ ਵੀ ਨਹੀਂ ਪੈਦਾ ਹੋ ਰਹੇ, ਹਾਲਾਂਕਿ ਟੈਕਨੋਲੋਜੀ ਬੜੀਆਂ ਆ ਗਈਆਂ ਕਿ ਤੁਸੀਂ IVF ਦੇ ਨਾਲ ਤੁਸੀਂ ਫਰਟੀਲਾਈਜੇਸ਼ਨ ਕਰ ਸਕਦੇ ਹੋ, ਠੀਕ ਹੈ, ਬਟ ਰਿਜ਼ਲਟ ਕੀ ਹੈ ਕਿ ਅਜੇ ਤੱਕ ਜਿਹੜਾ ਹੈਗਾ ਦੁਨੀਆ ਦਾ ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿਸ ਪਾਸੇ ਨੂੰ ਜਾ ਰਿਹਾ। ਅੱਛਾ, ਇਹ ਜਿਹੜੀ ਸਭ ਨਾਲੋਂ ਜਿਹੜਾ ਜ਼ਰੂਰੀ ਗੱਲ ਇਹ ਹੈਗੀ ਹੈ ਉਹ ਹੈਗੀ ਕਿ ਵੱਖ ਵੱਖ ਕਾਰਪੋਰੇਸ਼ਨਾਂ ਬਣਾ ਰਹੀਆਂ ਆਪਣੇ ਆਰਟੀਫਿਸ਼ੀਅਲ ਇੰਟੈਲੀਜੈਂਸ, ਉਹਨਾਂ 'ਤੇ ਕੰਟਰੋਲ ਨਹੀਂ ਰੱਖਿਆ ਜਾ ਸਕਦਾ ਜਦ ਤੱਕ ਵਰਲਡ ਲੈਵਲ ਦੇ ਉੱਤੇ ਗਲੋਬਲ ਲੈਵਲ 'ਤੇ ਕੋਈ ਇਹੋ ਜਿਹੀ ਸੰਸਥਾ ਨਹੀਂ ਹੁੰਦੀ ਜਿਹੜੀ ਉਹਨਾਂ ਸਾਰਿਆਂ ਦਾ ਰੱਖੇ ਜਾਇਜ਼ਾ ਰੱਖੇ ਕਿ ਕੋਈ ਤਾਂ ਕਿ ਉਹਨਾਂ 'ਤੇ ਨਿਯੰਤਰਣ ਰਹੇ। ਇਹ ਬਹੁਤ ਜ਼ਰੂਰੀ ਹੈ, ਇਹ ਜਿਹੜਾ ਨਾ ਅਦਰਵਾਈਜ਼ ਦੁਨੀਆ ਨਸ਼ਟ ਹੋ ਸਕਦੀ ਹੈ ਆਰਟੀਫਿਸ਼ੀਅਲ। ਜਦੋਂ ਬਾਇਓਟੈਕ ਅਤੇ ਟੈਕਨੋਲੋਜੀ ਆਪਸ ਵਿੱਚ ਮਿਲਦੀ ਹੈ ਨਾ, ਅਤੇ ਜਿਹੜਾ ਬੰਦੇ ਦੇ ਵਿੱਚ ਹੈ ਉਹ ਕਹਿੰਦੇ ਕਿ ਉਹ ਸੈਂਟੀਐਂਸ ਵੀ ਈਵਨ ਕੌਨਸ਼ੀਅਸਨੈਸ ਵੀ ਪੈਦਾ ਹੋ ਜਾਂਦੀ ਹੈ, ਅਤੇ ਉਹ ਤੁਹਾਡੇ ਮਰਜ਼ੀ ਤੋਂ ਇਲਾਵਾ ਸੈਂਟੀਐਂਟ, ਜਦੋਂ ਸੈਂਟੀਐਂਟ ਆਇਆ ਸੀ ਤਾਂ ਕਿੱਡਾ ਰੌਲਾ ਪਿਆ ਸੀ। ਠੀਕ, ਜਿਹੜੀ ਚੀਜ਼ ਜਿਹੜੀ ਜ਼ਰੂਰੀ ਆ ਵੀ ਇੱਕ ਐਸੀ ਜਿੱਦਾਂ UNO ਹੋਣ ਚਾਹੀ ਸੈਕਿੰਡ ਵਰਲਡ ਵਾਰ, ਇਸੇ ਤਰ੍ਹਾਂ ਇੱਕ ਐਸੀ ਸੰਸਥਾ ਵਰਲਡ ਪਾਵਰਸ ਨੂੰ ਇਕੱਠੇ ਹੋ ਕੇ ਇੱਕ ਐਸੀ ਅਥਾਰਟੀ ਬਣਾਉਣੀ ਚਾਹੀਦੀ ਹੈ ਵੀ ਜਿਹੜੇ ਕੰਟਰੋਲ 'ਚ ਰਹੇ ਜਿਹੜਾ ਸਮਾਜ ਜਿਹੜੀ ਆ ਅਨਾਰਕੀ ਨਾ ਪਹਿਲੇ, ਔਰ ਨਵੀਂ ਰਿਸਰਚ ਦੇ ਮੈਡਮ ਵੱਲੋਂ ਇਸ਼ਾਰਾ ਹੋ ਗਿਆ, ਔਰ ਆਪਾਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਕਿ ਬੜਾ ਇੰਪੋਰਟੈਂਟ ਟੋਪਿਕ ਡਿਸਕਸ ਕੀਤਾ। ਨਮਸਕਾਰ, ਅਦਾਬ ਅਤੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।